चीचो चीच गनेरिया, कुछ तेरिया कुछ मेरिया। सत श्री अकाल प्यारे दर्शकों, की हाल है? रीत हाजिर है, दिन सोमवार, नवा दिन नवा शो लैके। अज के दिन असि की करना है? भी करना तो उही है, सैटरडे संडे सारे रिलैक्सिंग मूड च सिगे, ते दिन आ गया सोमवार, हाए काम ते जाना पैना। वैसे मेरा इदा हाल नहीं हुंदा, क्योंकि मैं पता है दो छुट्टियां दे बाद मैं तुहानू सारयां नू मिलना हुंदा है। सो मैनू इदा दी फीलिंग नहीं आंदी कि काम ते क्यों जाना पैना है, पर आई नो भी उहदे नाल बच्चे जिहड़े ने उह भी रिलैक्स हुंदे ने। अज दा दिन वैसे सारयां नू छुट्टी हैगी है ना, सो इक होर दिन मिल गया तुहानू सारयां नू इंजॉय करन दा, ते रीत दे नाल गल्लां करन दा, है ना। ते भाई अज कादी छुट्टी हैगी है? अज छुट्टी हैगी है, दस दियां। सब तो पहले ते तुहानू सारयां नू याद होएगा कि बीते दिनी असी याद कीता सी सरदार मेवा सिंह जी नू, जो कि कैनेडा तो हन, जिन्हां ने सानू साडे पंजाबी सिखां नू उन्हां दा हक दवाउण लई अपनी जिंदगी सी ओह वी कुरबान कर दित्ती, जिन्हां दी शहीदी दी बदौलत अज असी विदेशी धरती ते सुख दा साह लैने आ। साडे नाल कोई वितकरा नहीं कीता जांदा, हर खेतर दे विच असी मोढे दे नाल मोढा ला के जोड़ के चलदे हां। ते अज इस दिन उस ऐसी शख्सियत दा जन्मदिन है जिन्हां ने नीगरोज नूं उन्हां दा हक दवाउण लई अपनी जिहड़ी जिंदगी है सारी जिंदगी उन्हां दे नां ला दित्ती, जिन्हां नूं अमेरिका दा गांधी भी कहा जांदा है, जिन्हां ने 10 सालां विच 6 मिलियन माइल दा सफर तय कीता नीगरोज नूं उन्हां दे जात पात तों होण वाले वितकरे तों दूर करन दे लई। ते आओ सैल्यूट करदे आं उन्हां नूं जिन्हां दा अज जन्मदिन है, ते जिन्हां दा नां है डॉक्टर मार्टिन लूथर किंग जी। My name is Steve Alila. I definitely love Dr. Martin Luther King Jr. He's from Atlanta, Georgia. And one of the reasons why we celebrate his legacy is the fact that he stood up for racial discrimination and he wanted equal rights, especially for people from the African diaspora. One of the things that, you know, that he really stood for was he wanted everybody to be equal, and he also didn't like racial inequality. And one of the things we need to work in this country is to end that. But that's why I always celebrate Dr. Martin Luther King Jr. God bless you, Gat Punjabi. Sasrikal, my name is Mikey. I respect Martin Luther King. He's a great leader. I know he's a good man. And I respect him. He make me come to America. He fight for us, black people. And I love that. God bless. ਕੀ ਤੁਹਾਨੂੰ ਪਤਾ 1950 ਦੇ ਵਿੱਚ ਡਾਕਟਰ ਕਿੰਗ ਨੂੰ ਇੱਕ ਚੈੱਕ ਦਿੱਤਾ ਗਿਆ ਸੀ $54,000 ਦਾ, ਕਿ ਉਹ ਸਾਰਾ ਕੁਝ ਛੱਡ ਦੇਣ ਅਤੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਪੈਸਾ ਲੈ ਕੇ ਬੜੇ ਚੰਗੇ ਤਰੀਕੇ ਦੇ ਨਾਲ ਬਤੀਤ ਕਰਨ। ਤੇ ਡਾਕਟਰ ਕਿੰਗ ਜੀ ਨੇ 1950 ਦੀ ਗੱਲ ਕਰ ਰਹੀ ਹਾਂ, ਜਦੋਂ $54,000 ਦੀ ਕੀਮਤ $54 million ਸੀ, ਤੇ ਉਹਨਾਂ ਨੇ ਇਸ ਸਾਰੀ ਕੀਮਤ ਨੂੰ ਠੁਕਰਾ ਕੇ ਕਿਹਾ ਕਿ ਇਹ ਸਾਰਾ ਪੈਸਾ ਜੋ ਹੈ ਜੇਕਰ ਤੁਸੀਂ ਸਿਵਲ ਰਾਈਟ ਮੂਵਮੈਂਟ ਦੇ ਵਿੱਚ ਲਗਾਓਗੇ, ਸਾਨੂੰ ਨੀਗਰੋਜ਼ ਨੂੰ ਉਹਨਾਂ ਦਾ ਪੂਰਾ ਹੱਕ ਦਿਓਗੇ, ਤਾਂ ਅਸੀਂ ਇਸ ਦੇਸ਼ ਨੂੰ ਹੋਰ ਤਰੱਕੀ ਤੇ ਲੈ ਕੇ ਜਾ ਸਕਦੇ ਆ। ਸੋ ਇਹ ਸੀ ਅੱਜ ਉਹਨਾਂ ਦੇ ਜਨਮ ਦਿਨ ਦੀ ਕੁਝ ਛੋਟੀ ਜਿਹੀ ਝਲਕ, ਜਿਹੜੇ ਮੈਸੇਜਸ ਉਹਨਾਂ ਨੇ ਡੈਡੀਕੇਟ ਕੀਤੇ ਹੈਗੇ ਨੇ ਮਾਰਟਿਨ ਲੂਥਰ ਕਿੰਗ ਜੀ ਨੂੰ। ਤੇ ਇਸ ਦੇ ਨਾਲ ਹੀ ਸ਼ੁਰੂਆਤ ਕਰਦੇ ਆ ਆਪਣੇ ਅੱਜ ਦਿਨ ਸੋਮਵਾਰ ਦੇ ਪ੍ਰੋਗਰਾਮ ਦੀ। ਵੀ ਗੱਲ ਕੀਤੀ ਸੀ ਰਿਲੈਕਸਿੰਗ ਦੀ, ਅੱਜ ਤੇ ਸਾਰਿਆਂ ਨੂੰ ਛੁੱਟੀ ਹੈਗੀ ਹੈ ਉਹਨਾਂ ਦੇ ਬਰਥਡੇ ਦੀ, ਤੇ ਅੱਜ ਫਿਰ ਵੀ ਅਸੀਂ ਗੇਮ ਤੇ ਖੇਲਣੀ ਖੇਲਣੀ ਹੈ ਨਾ। ਤੇ ਗੇਮ ਜਿਹੜੀ ਅੱਜ ਖੇਲਣੀ ਹੈ, ਇੱਕ ਵਾਰੀ ਫਿਰ ਦੱਸ ਦੇਣੀ ਆ, ਵਰਡ ਦਿਆਂਗੀ ਤੁਹਾਨੂੰ ਇੱਕ, ਉਸ ਦੇ ਨਾਲ ਤੁਸੀਂ 5 ਚੀਜ਼ਾਂ, 5 ਗੱਲਾਂ, 5 ਯਾਦਾਂ, ਕੁਝ ਵੀ 5 ਚੀਜ਼ਾਂ ਜੋੜ ਕੇ ਸਾਨੂੰ ਦੱਸਣੀਆਂ ਨੇ। ਪਰ ਮੇਕ ਸ਼ੋਰ ਕਿ ਉਹ ਗੱਲਾਂ, ਉਹ ਚੀਜ਼ਾਂ, ਉਹ ਸਭ ਕੁਝ ਤੁਹਾਡਾ ਦੂਸਰਿਆਂ ਦੇ ਨਾਲ ਮਿਲਦਾ ਨਾ ਹੋਵੇ। ਤੇ ਦੇਖਦੇ ਆ ਪਹਿਲਾ ਅੱਖਰ, ਪਹਿਲਾ ਵਰਡ ਸੁਣਦੇ ਤੁਹਾਡੇ ਦਿਮਾਗ 'ਚ ਕੀ ਆਉਂਦਾ। ਵੀ ਸਰਦੀਆਂ ਚੱਲ ਰਹੀਆਂ ਨੇ, ਤੇ ਜਦੋਂ ਹੋਵੇ ਸਰਦੀ ਤੇ ਘਰ ਦੇ ਵਿੱਚ ਬਣਿਆ ਹੋਵੇ ਸਰੋਂ ਦਾ ਸਾਗ, ਤੇ ਕੀ ਸਵਾਦ ਆਉਂਦਾ ਫਿਰ ਉਸਦਾ। ਤੁਸੀਂ ਜੋੜੋ 5 ਗੱਲਾਂ ਸਰੋਂ ਦੇ ਸਾਗ ਦੇ ਨਾਲ, ਤੇ ਮੈਂ ਲੈਣੀ ਆ ਪਹਿਲੀ ਕਾਲ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇਹ ਪ੍ਰੋਗਰਾਮ ਦੇਖਣ ਚ ਬਿਜ਼ੀ ਹੋ ਗਏ ਨੇ, ਸੋ ਤੁਹਾਡਾ ਸਾਰਿਆਂ ਦਾ ਪਹਿਲਾ ਵਰਡ ਜਿਹੜਾ ਹੈਗਾ ਉਹ ਹੈਗਾ ਸਰੋਂ ਦਾ ਸਾਗ। ਤੇ ਕਾਲ ਕਰਕੇ ਤੁਸੀਂ ਜਿਹੜੀਆਂ ਗੱਲਾਂ ਤੁਹਾਨੂੰ ਯਾਦ ਆਈਆਂ ਨੇ ਪਹਿਲੀਆਂ 5, ਕਿੰਨੀ ਫਾਸਟ ਤੁਹਾਡਾ ਬ੍ਰੇਨ ਚੱਲਿਆ ਹੈਗਾ, ਕਿੰਨੀ ਛੇਤੀ ਤੁਸੀਂ ਜੋੜਦੇ ਹੋ 5 ਗੱਲਾਂ, ਕਾਲ ਕਰਕੇ ਦੱਸੋ 5168250006 ਤੇ, ਮੈਂ ਲੈਣੀ ਆ ਕਾਲ।
ਮੈਨੂੰ ਲੱਗਦਾ ਹੈ ਤੁਸੀਂ ਸਾਰੇ ਜਦੋਂ ਪ੍ਰੋਗਰਾਮ ਦੇਖਦੇ ਹੋ ਟੀਵੀ ਦਾ ਵੋਲਿਊਮ ਜਿਹੜਾ ਹੈਗਾ ਉਹਨੂੰ ਥੋੜਾ ਜਿਹਾ ਘੱਟ ਕਰ ਦਿਆ ਕਰੋ ਸੋ ਵਰਡ ਹੈਗਾ ਤੁਹਾਡਾ ਸਾਗ ਮੇਰੇ ਮਨ ਚ ਕਿਹੜੀਆਂ ਪੰਜ ਗੱਲਾਂ ਆਉਂਦੀਆਂ ਨੇ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਵੀ ਇਹ ਨਾ ਹੋਏ ਤੁਹਾਡੀਆਂ ਪੰਜ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਮੇਰੇ ਨਾਲ ਜੁੜ ਜਾਣ ਮੇਰੀਆਂ ਕਈਆਂ ਪੰਜ ਗੱਲਾਂ ਦੇ ਨਾਲ ਤੁਹਾਡੀਆਂ ਪੰਜ ਗੱਲਾਂ ਮਿਲ ਜਾਣ ਸੋ ਫਟਾਫਟ ਕਾਲ ਕਰੋ ਤੇ ਦੱਸੋ 5168250006 ਤੇ ਲਓ ਜੀ ਮੈਂ ਤੁਹਾਨੂੰ ਦੱਸਦੀ ਆਪਣੀਆਂ ਪੰਜ ਗੱਲਾਂ ਸਭ ਤੋਂ ਪਹਿਲੇ ਤੇ ਮੈਨੂੰ ਯਾਦ ਆਉਂਦਾ ਹੈ ਸਾਗ ਦੇ ਵਿੱਚ ਜਿਹੜਾ ਇੰਡੀਆ ਦੇ ਵਿੱਚ ਪਾਉਂਦੇ ਸੀ ਬਾਥੂ ਇਸ ਦੇ ਨਾਲ ਯਾਦ ਆਉਂਦਾ ਘਰ ਦਾ ਕੱਢਿਆ ਹੋਇਆ ਮੱਖਣ ਤੇ ਇਸ ਦੇ ਨਾਲ ਯਾਦ ਆਉਂਦੀ ਹੈ ਮੱਕੀ ਦੀ ਰੋਟੀ ਤਿੰਨ ਚੀਜ਼ਾਂ ਹੋ ਗਈਆਂ ਅਗਲੀ ਕਾਲ ਲੈਂਦੇ ਹਾਂ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਠੀਕ ਠਾਕ ਜੀ ਕੌਣ ਗੱਲ ਕਰ ਰਹੇ ਹੋ ਮੈਂ ਕੈਨੇਡਾ ਤੋਂ ਕੈਲਗਰੀ ਤੋਂ ਦਲਜੀਤ ਚੌਹਾਨ ਬੋਲ ਰਹੀ ਹਾਂ ਹਾਂਜੀ ਦਲਜੀਤ ਜੀ ਕਾਲ ਲਗਾਈ ਹੈ ਤੁਹਾਨੂੰ ਹਾਂਜੀ ਮੈਂ ਪਛਾਣ ਲਿਆ ਤੁਸੀਂ ਪਹਿਲੀ ਵਾਰੀ ਫੋਨ ਕਰ ਰਹੇ ਹੋ ਕਿਵੇਂ ਦਾ ਲੱਗਦਾ ਪ੍ਰੋਗਰਾਮ ਪਹਿਲੇ ਤੇ ਦੱਸੋ ਤੁਹਾਡਾ ਪਹਿਲਾਂ ਅਸੀਂ ਜ਼ਿਆਦਾਤਰ ਉਹ ਸਾਂਝ ਦਿਲਾਂ ਦੀ ਦੇਖੀ ਦਾ ਹੁੰਦਾ ਸੀਗਾ ਹਾਂਜੀ ਤੇ ਹੁਣ ਫਿਰ ਜਦੋਂ ਦਾ ਤੁਹਾਡਾ ਸ਼ੁਰੂ ਹੋਇਆ ਆ ਹੁਣ ਇਹ ਵੀ ਦੇਖੀ ਦਾ ਹੈ ਬਹੁਤ ਵਧੀਆ ਲੱਗਦਾ ਥੈਂਕ ਯੂ ਸੋ ਮਚ ਥੈਂਕ ਯੂ ਇਹਦੇ ਪਿਆਰ ਦੇਣਾ ਤੇ ਫੋਨ ਵੀ ਜ਼ਰੂਰ ਕਰਨਾ ਠੀਕ ਹੈ ਹਾਂਜੀ ਹਾਂਜੀ ਤੇ ਦੱਸੋ ਸਾਗ ਸੁਣ ਕੇ ਕੀ ਯਾਦ ਆਉਂਦਾ ਫਟਾਫਟ ਸਾਗ ਤੋਂ ਕੀ ਯਾਦ ਆਇਆ ਪਰ ਮੇਰੇ ਨਾਲ ਮਿਲਦਾ ਨੀ ਹੋਣਾ ਚਾਹੀਦਾ ਜਿਹੜੀਆਂ ਚੀਜ਼ਾਂ ਮੈਂ ਜ਼ਿਆਦਾ ਲਾਈਕ ਕਰ ਰਹੀ ਹਾਂ ਉਹ ਸਾਗ ਦੇ ਨਾਲ ਸਾਗ ਚ ਮੱਖਣੀ ਪਾ ਕੇ ਸਾਗ ਚ ਮੱਖਣੀ ਪਾ ਕੇ ਤਾਂ ਮੇਰਾ ਵੀ ਹੋ ਗਿਆ ਸੀ ਨਾਲ ਲੱਸੀ ਹਾਂਜੀ ਨਾਲ ਫਿਰ ਨਿੰਬੂ ਦਾ ਅਚਾਰ ਨਿੰਬੂ ਦਾ ਅਚਾਰ ਦੋ ਤੇ ਨਾਲ ਅਦਰਕ ਤੇ ਹਰੀ ਮਿਰਚ ਅਦਰਕ ਤੇ ਹਰੀ ਮਿਰਚ ਓਕੇ ਤਿੰਨ ਤੇ ਫਿਰ ਨਾਲ ਇੱਕ ਚੀਜ਼ ਹੋਰ ਮੈਨੂੰ ਹੁਣ ਯਾਦ ਨਹੀਂ ਆ ਰਹੀ ਤਿੰਨ ਹੋਈ ਹੈ ਦੋ ਹੋਰ ਯਾਦ ਕਰ ਲਿਆ ਤੁਸੀਂ ਹਾਂਜੀ ਨਾਲ ਦਹੀਂ ਦਹੀਂ ਓਕੇ ਤੇ ਹੋਰ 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 ਇੱਕ ਫਟਾਫਟ ਪਿੰਡ ਚ ਕਦੀ ਸਾਗ ਮੰਮੀ ਨੇ ਤੋੜਨ ਵਾਸਤੇ ਕਿਹਾ ਹੋਵੇ ਕਦੀ ਧੋਣ ਵਾਸਤੇ ਕਿਹਾ ਹੋਵੇ ਹਾਂਜੀ ਨਹੀਂ ਇੰਡੀਆ ਜਦੋਂ ਰਹਿੰਦੇ ਸੀ ਅਸੀਂ ਫਾਰਮ ਚ ਰਹਿੰਦੇ ਸੀਗੇ ਤੇ ਸਾਰਾ ਕੁਛ ਅਸੀਂ ਜਿਦਾ ਖਾਈਦਾ ਹੁੰਦਾ ਸੀ ਵੀਕ ਬਾਅਦ ਹੀ ਬਣਾ ਬਣਾ ਕੇ ਹਾਂ ਤੇ ਮੈਨੂੰ ਕੁਛ ਯਾਦ ਨਹੀਂ ਆ ਹੋਰ ਇੱਕ ਗੱਲ ਰਹਿ ਗਈ ਫਟਾਫਟ ਯਾਦ ਕਰੋ ਜਲਦੀ ਜਲਦੀ ਕਦੀ ਕਿਸੇ ਦੇ ਨਾਲ ਬੈਠ ਕੇ ਸਾਗ ਖਾਦਾ ਹੋਏ ਕੋਈ ਇਹੀ ਗੱਲ ਯਾਦ ਆ ਗਈ ਹੋਵੇ ਜਿਹੜੀ ਉਹਨਾਂ ਨੇ ਕੀਤੀ ਹੋਵੇ ਦੱਸੀ ਹੋਵੇ ਸਮਝਾਈ ਹੋਵੇ ਕੁਛ ਨੀ ਯਾਦ ਆ ਰਿਹਾ ਚਲੋ ਜੀ ਕੋਈ ਗੱਲ ਨੀ ਪਰ ਤੁਸੀਂ ਹੋਰ ਵਰਡ ਸੁਣੋ ਤੇ ਹੋਰ ਟਰਾਈ ਕਰੋ ਹੋਰ ਤੁਹਾਨੂੰ ਕੀ ਯਾਦ ਆਉਂਦਾ ਠੀਕ ਹੈ ਥੈਂਕ ਯੂ ਸੋ ਮਚ ਫੋਰ ਕਾਲਿੰਗ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਲਓ ਜੀ ਤੁਹਾਡਾ ਵਰਡ ਹੈਗਾ ਸਾਗ ਉਹ ਗੱਲਾਂ ਨਹੀਂ ਦੱਸੀਆਂ ਜਿਹੜੀਆਂ ਅਸੀਂ ਆਲਰੇਡੀ ਦੱਸ ਚੁੱਕੇ ਹਾਂ ਜਿਹੜੀਆਂ ਅਸੀਂ ਸੁਣ ਚੁੱਕੇ ਹਾਂ ਮੈਂ ਲੈਣੀ ਅਗਲੀ ਕਾਲ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕਿੱਦਾਂ ਹਾਲ ਚਾਲ ਠੀਕ ਠਾਕ ਤੁਸੀਂ ਦੱਸੋ ਕੌਣ ਗੱਲ ਕਰ ਰਹੇ ਹੋ ਮੈਂ ਕਹਿਣਾ ਸੋ ਰਿਹਾ ਸੁਖਵੀਰ ਗੱਲ ਕਰਦੀ ਸੈਕਰਾਮੈਂਟੋ ਤੋਂ ਹਾਂਜੀ ਕੀ ਹਾਲ ਹੈ ਹਾਂਜੀ ਠੀਕ ਹੈ ਤੁਸੀਂ ਸੁਣਾਓ ਬਹੁਤ ਵਧੀਆ ਮਹਾਰਾਜ ਜੀ ਮੇਰਾ ਨਵਾਂ ਦਿਨ ਚੜਿਆ ਹਸੀ ਖੇੜੀ ਖੁਸ਼ੀ ਹੈ ਨਾ ਨਵੇਂ ਸਾਲ ਦੇ ਆਸ ਤੋਂ ਬਹੁਤ ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਹਾਂਜੀ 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 ਦੱਸੋ ਸਾਗ ਤੋਂ ਕੀ ਯਾਦ ਆਉਂਦਾ ਹੈ ਸਾਗ ਤੋਂ ਬਹੁਤ ਕੁਝ ਯਾਦ ਆਉਂਦਾ ਸਾਗ ਜਿੱਦਾਂ ਪਹਿਲਾਂ ਖੇਤਾਂ ਜੋ ਤੋੜ ਕੇ ਲਿਆਉਣੀਆਂ ਗੰਦਲਾਂ ਮੋਟੀਆਂ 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 ਗੰਦਲਾਂ ਓਕੇ ਹਾਂਜੀ ਫੇ ਸਾਗ ਗੰਦਲਾਂ ਛਿੱਲਣੀਆਂ ਛਿੱਲ ਕੇ ਫੇ ਪਾਲਕ ਵਿੱਚ ਪਾਉਣੀ ਪਾਲਕ ਓਕੇ ਹਾਂਜੀ ਹਾਂਜੀ ਫੇਰ ਚੰਗੀ ਤਰ੍ਹਾਂ ਉਹਨੂੰ ਰਿੰਨ ਕੇ ਤੇ ਫੇਰ ਮੱਕੀ ਦੇ ਆਟੇ ਨਾਲ ਫੇਰ ਉਹਨੂੰ ਘੋਟਣਾ ਚੰਗੀ ਤਰ੍ਹਾਂ ਘੋਟਣਾ ਓਕੇ ਹਾਂਜੀ ਫੇਰ ਜਦੋਂ ਸਾਗ ਤਿਆਰ ਹੋ ਜਾਣਾ ਫੇਰ ਤੜਕਾ ਲਾ ਕੇ ਲਸਣ ਦਾ ਹਾਂਜੀ ਇਹਦੇ ਚ ਅਦਰਕ ਪਾ ਕੇ ਫੇਰ ਤਿਆਰ ਕਰ ਲੈਣਾ ਸਾਗ ਮੱਕੀ ਦੀਆਂ ਰੋਟੀਆਂ ਨਾਲ ਤੜਕਾ ਲਾਣਾ ਓਕੇ ਇੱਕ ਹੋਰ ਫੇਰ ਮੱਕੀ ਦੀਆਂ ਰੋਟੀਆਂ ਤਿਆਰ ਕਰ ਲੈਣੀਆਂ ਨਾਲ ਖਾਣ ਲਈ ਅੱਛਾ ਜੀ ਹਾਂਜੀ ਸ਼ਬਦ ਅੱਲਣ ਅੱਲਣ ਪਾਣਾ ਜਿਹੜਾ ਹੁੰਦਾ ਨਾ ਸਾਗ ਦੇ ਵਿੱਚ
ਉਹ ਯਾਦ ਆਉਂਦਾ ਹੈ ਤੇ ਤੁਹਾਨੂੰ ਕੋਈ ਇਹੀ ਅਜਿਹੀ ਯਾਦ ਯਾਦ ਆ ਗਈ ਜਿਹੜੇ ਤੁਸੀਂ ਕਦੀ ਕਿਸੇ ਦੇ ਨਾਲ ਬਹਿ ਕੇ ਖਾਦਾ ਹੋਵੇ ਕੋਈ ਹਾਸੀ ਮਜ਼ਾਕ ਸਾਰੇ ਬੈਠੇ ਹੋਣ ਇਕੱਠੇ ਹਾਂਜੀ ਜਿੱਦਾਂ ਆਪਣੀ ਫੈਮਿਲੀ ਜਾਂ ਰਿਸ਼ਤੇਦਾਰਾਂ ਦੇ ਗਿਆ ਹੋਵੇ ਫਿਰ ਬਹੁਤ ਸੋਹਣਾ ਲੱਗਦਾ ਜਦੋਂ ਸਾਜ ਦਾ ਸਾਰੇ ਇਕੱਠੇ ਹੁੰਦੇ ਇੱਕ ਟੇਬਲ ਤੇ ਰੋਟੀ ਖਾਣੀ ਹੁੰਦੀ ਆ ਹਾਂਜੀ ਹਾਂਜੀ ਫਿਰ ਬਹੁਤ ਮਜ਼ਾ ਆਉਂਦਾ ਸਾਰੇ ਬਹੁਤ ਸਾਗ ਨੂੰ ਪਸੰਦ ਕਰਦੇ ਆ ਫਿਰ ਬਿਲਕੁਲ ਬਿਲਕੁਲ ਔਰ ਜਦੋਂ ਅਸੀਂ ਇੱਥੇ ਵਿਦੇਸ਼ਾਂ ਦੇ ਵਿੱਚ ਆ ਜਾਂਦੇ ਉਹ ਚੀਜ਼ਾਂ ਅਸੀਂ ਕਿੰਨੀਆਂ ਮਿਸ ਕਰਦੇ ਆ ਨਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਮਿਸ ਕਰਦੇ ਸਾਗ ਤੇ ਇੱਥੇ ਵੀ ਮਿਲਦਾ ਤੜਕੇ ਇੱਥੇ ਵੀ ਲੱਗਦੇ ਨੇ ਪਰ ਸਵਾਦ ਨਹੀਂ ਉਹ ਆਂਦਾ ਉਹ ਜਿਹੜਾ ਆਪਣੇ ਪੰਜਾਬ ਦਾ ਸਾਗ ਉਹ ਰਹਿਦਾ ਹੀ ਹੁੰਦਾ ਬਣੇ ਆ ਹਾਂਜੀ ਉਹ ਹੌਲੀ ਹੌਲੀ ਕਹਿੰਦੇ ਨਾ 5-7 ਘੰਟੇ ਚੁੱਲ੍ਹੇ ਤੇ ਰਿੰਨਣਾ ਹਾਂਜੀ ਆ ਜਿਹੜੇ ਮੋਟੀਆਂ ਲੱਕੜਾਂ ਲਾ ਲੈਣੀਆਂ ਫਿਰ ਹੌਲੀ ਹੌਲੀ ਤੇ ਮਿੱਟੀ ਤੋੜੀ ਕੇ ਰਿੰਨਣਾ ਮੈਂ ਤਾਂ ਹਲੇ ਵੀ ਮਿੱਟੀ ਤੋੜੀ ਕੇ ਬਣਾਉਂਦੀ ਦੀ ਜਦੋਂ ਇੰਡੀਆ ਆਇਆ ਹੁੰਦੀ ਸੀਗੀ ਅੱਛਾ ਅੱਛਾ ਉਹਦਾ ਸਵਾਦ ਹੀ ਵੱਖਰਾ ਹੁੰਦਾ ਹੈ ਹਾਂਜੀ ਸਾਗ ਬਹੁਤ ਸਾਰੇ ਬਹੁਤ ਪਸੰਦ ਕਰਦੇ ਮਿੱਟੀ ਦੀ ਤੋੜੀ ਦਾ ਸਾਗ ਹਾਂਜੀ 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 ਚਲੋ ਯਾਦ ਆ ਗਿਆ ਵੀ ਮੈਨੂੰ ਤੇ ਹੁਣ ਦਿਲ ਭੁੱਖ ਲੱਗ ਗਈ ਹੈ ਮੇਰਾ ਦਿਲ ਕਰ ਰਿਹਾ ਸਾਗ ਤੇ ਮੱਕੀ ਦੀ ਰੋਟੀ ਸਾਰਾ ਕੁਝ ਸੈਕਰਾਮੈਂਟੋ ਬਣਾ ਕੇ ਵਧੀਆ ਖਵਾਵਾਂਗੇ ਨਹੀਂ ਨਹੀਂ ਜ਼ਰੂਰ ਆਣਾ ਹੈਗਾ ਮੈਂ ਸੈਕਰਾਮੈਂਟੋ ਤੇ ਤੁਸੀਂ ਆਪਣੀ ਤਿਆਰੀ ਕਰਕੇ ਰੱਖਣਾ ਹੁਣ ਸਾਗ ਮੇਰਾ ਪੱਕਾ ਹੋ ਗਿਆ ਜੀ ਠੀਕ ਹੈ ਓਕੇ ਥੈਂਕ ਯੂ ਸੋ ਮੱਚ ਥੈਂਕ ਯੂ ਓਕੇ ਜੀ ਸਤਿ ਸ਼੍ਰੀ ਅਕਾਲ ਲਓ ਜੀ ਵਰਡ ਚੱਲ ਰਿਹਾ ਹੈਗਾ ਸਾਗ ਤੁਹਾਨੂੰ ਕੀ ਕੁਝ ਯਾਦ ਆਉਂਦਾ ਹੈ ਸਾਡੇ ਨਾਲ ਜਿਹੜੀਆਂ ਗੱਲਾਂ ਦੱਸ ਚੁੱਕੇ ਉਹ ਮੈਚ ਨਹੀਂ ਹੋਣੀਆਂ ਚਾਹੀਦੀਆਂ ਮੈਂ ਲੈਣੀ ਅਗਲੀ ਕਾਲ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਹਾਡੀ ਕਾਲ ਲੱਗ ਗਈ ਹੈ ਹੈਲੋ ਤੇ ਮੈਨੂੰ ਲੱਗਦਾ ਤੁਸੀਂ ਪ੍ਰੋਗਰਾਮ ਦੇਖਣ ਚ ਜ਼ਿਆਦਾ ਬਿਜ਼ੀ ਹੋ ਮੈਂ ਅਗਲੀ ਕਾਲ ਲੈਣੀ ਆ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਡੀ ਕਾਲ ਲੱਗ ਗਈ ਹੈ ਹਾਂਜੀ ਸਾਗ ਬਾਰੇ ਦੱਸਦੇ ਆ ਹਾਂਜੀ ਹਾਂਜੀ ਕਿੱਥੇ ਚਲੇ ਗਏ ਜੀ ਨਹੀਂ ਨਹੀਂ ਸਾਗ ਬਾਰੇ ਦੱਸਦੇ ਹਾਂ ਟੀਵੀ ਤੇ ਨਾ ਦੇਖੋ ਤੁਸੀਂ ਫੋਨ ਤੇ ਗੱਲ ਕਰੋ ਟੀਵੀ ਤੇ ਥੋੜੀ ਜਿਹੀ ਦੇਰ ਬਾਅਦ ਆਏਗਾ ਮੈਂ ਕਿਹਾ ਵੀ ਮਾਹ ਸਾਗ ਦੇ ਬਾਰੇ ਦੱਸਦੇ ਹੈਗੇ ਆ ਵੀ ਹਾਂਜੀ ਉਹ ਇੱਕ ਦਿਨ ਹੁੰਦਾ ਨਾ ਕਿ ਉਹ ਰਾਤ ਨੂੰ ਧਰਦੇ ਹੈਗੇ ਤੇ ਅਗਲੇ ਦਿਨ ਖਾਂਦੇ ਆ ਅਗਲੇ ਦਿਨ ਵੇਟਿੰਗ ਪੀਰੀਅਡ ਉਹ ਸਭ ਤੋਂ ਬੁਰਾ ਲੱਗਦਾ ਮੈਨੂੰ ਤੇ ਮੈਂ ਕਿਹਾ ਵੇਟਿੰਗ ਪੀਰੀਅਡ ਜਿਹੜਾ ਹੁੰਦਾ ਉਹ ਮੈਨੂੰ ਸਭ ਤੋਂ ਬੁਰਾ ਲੱਗਦਾ ਵੀ ਜੇ ਹੁਣੇ ਬਣਾਇਆ ਤੇ ਹੁਣੇ ਦੇ ਦਿਓ ਵੀ ਸਾਗ ਬਣਿਆ ਘਰ 'ਚ ਨਹੀਂ ਉਹ ਪਤਾ ਨਹੀਂ ਕਹਿੰਦੇ ਹੋਵੇ ਨਾ ਵੀ ਅੱਜ ਧਰਿਆ ਤੇ ਅਗਲੇ ਦਿਨ ਪਤਾ ਨਹੀਂ ਹਾਂਜੀ ਸਵਾਦ ਨਹੀਂ ਫਿਰ ਕਹਿੰਦੇ ਉਹ ਆਂਦਾ ਸਾਗ ਨਹੀਂ ਹਾਂਜੀ ਸਾਗ ਹੀ ਹੈ ਮੇਰੇ ਖਿਆਲ ਨਾਲ ਉਹ ਧਰਦੇ ਆ ਜਿਵੇਂ ਅੱਜ ਧਰਿਆ ਤੇ ਅਗਲੇ ਦਿਨ ਤੜਕੇ ਖਾਣਾ ਹੁੰਦਾ ਹਾਂਜੀ ਹਾਂਜੀ ਸਾਗ ਹੀ ਹੁੰਦਾ ਹਾਂ ਹਾਂਜੀ ਤੇ ਹੋਰ ਉਹਦਾ ਵੀ ਬਹੁਤ ਮਜ਼ਾ ਆਉਂਦਾ ਕਿਤੇ ਬਾਜਰੇ ਦੀ ਰੋਟੀ ਨਾ ਖਾਦਾ ਹੋਵੇ ਤਾਂ ਫਿਰ ਉਹ ਤੋਂ ਜ਼ਿਆਦਾ ਮਜ਼ਾ ਅੱਛਾ ਜੀ ਬਾਜਰੇ ਦੀ ਰੋਟੀ ਮੈਂ ਕਦੀ ਟਰਾਈ ਨਹੀਂ ਕੀਤੀ ਪਰ ਹੁਣ ਟਰਾਈ ਜ਼ਰੂਰ ਕਰਾਂਗੀ ਬਾਜਰੇ ਦੀ ਰੋਟੀ ਨਾਲ ਤਾਂ ਬਹੁਤ ਵਧੀਆ ਪਰ ਲੋਕ ਖਾਂਦੇ ਘੱਟ ਹੈ ਕਿਉਂਕਿ ਉਹ ਹਾਰਡ ਬਹੁਤ ਜ਼ਿਆਦਾ ਹੁੰਦੀ ਹੈ ਓਕੇ ਹਾਰਡ ਬਹੁਤ ਹੁੰਦੀ ਹੈ ਬਿਲਕੁਲ ਪਰ ਹੈਲਦੀ ਵੀ ਹੁੰਦੀ ਹੈ ਨਾ ਇਸ ਦੇ ਨਾਲ ਨਾਲ ਤੇ ਤਾਕਤ ਵੀ ਬਹੁਤ ਉਹਦੇ ਚ ਹਾਂਜੀ ਹਾਂਜੀ ਉਹੀ ਕਹਿ ਰਹੀ ਹੈ ਹੈਲਦੀ ਵੀ ਬਹੁਤ ਹੁੰਦੀ ਹੈ ਹਾਂਜੀ ਹਾਂ ਹਾਂਜੀ ਹੋਰ ਤੇ ਬਾਕੀ ਵੀ ਜਿਵੇਂ ਹੁਣ ਦੱਸਿਆ ਹੈਗਾ ਵੀ ਖਾਣ ਨੂੰ ਤਾਂ ਉਹ ਚੀਜ਼ਾਂ ਹੈਗੀਆਂ ਤੇ ਪਰ ਪੀਣ ਨੂੰ ਨਾਲ ਲੱਸੀ ਜ਼ਰੂਰੀ ਹੋਣੀ ਚਾਹੀਦੀ ਹੈ ਲੱਸੀ ਜ਼ਰੂਰੀ ਹੋਣੀ ਚਾਹੀਦੀ ਹੈ ਬਿਲਕੁਲ ਹਾਂਜੀ ਹਾਂਜੀ ਹੋਰ ਹੋਰ ਜਿਵੇਂ ਵੀ ਹੁਣ ਆਪਣਾ ਔਲੇ ਦਾ ਚਾਰ ਜਿਹੜਾ ਹੁੰਦਾ ਹੈ ਔਲਿਆਂ ਦਾ ਚਾਰ ਮੈਨੂੰ ਵੀ ਬਹੁਤ ਪਸੰਦ ਹੈ ਹਾਂਜੀ ਹਾਂਜੀ ਤੇ ਉਹ ਵੀ ਬਹੁਤ ਜ਼ਰੂਰੀ ਹੈਗਾ ਹਾਂਜੀ ਤੇ ਬਾਕੀ ਤਾਂ ਜਿਵੇਂ ਹੁਣ ਦੱਸ ਹੀ ਦਿੱਤਾ ਹੈਗਾ ਸਾਰਿਆਂ ਨੇ ਵੀ ਆਹ ਚੀਜ਼ਾਂ ਜਿਹੜੀਆਂ ਪੈਂਦੀਆਂ ਹੈਗੀਆਂ ਹਾਂਜੀ ਹਾਂਜੀ ਠੀਕ ਹੈ ਜੀ ਥੈਂਕ ਯੂ ਸੋ ਮੱਚ ਤੁਸੀਂ ਹੋਰ ਚਾਰ ਗੱਲਾਂ ਨਾਲ ਜੋੜ ਦਿੱਤੀਆਂ ਨੇ ਔਲਿਆਂ ਦਾ ਅਚਾਰ ਇੱਕ ਦਿਨ ਪਹਿਲੇ ਬਣਾਉਣਾ ਹੈ ਨਾ ਹਾਂਜੀ ਹਾਂ ਥੈਂਕ ਯੂ ਸੋ ਮੱਚ ਹਾਂਜੀ ਔਲਿਆਂ ਦਾ ਅਚਾਰ ਹੋਇਆ ਅਦਕਰ ਹੋਇਆ ਹਾਂਜੀ ਤੇ ਜਿਵੇਂ ਮੂਲੀਆਂ ਦੱਸੀਆਂ ਸੀ ਮੂਲੀਆਂ ਦੱਸੀਆਂ ਹਾਂਜੀ ਹਾਂਜੀ ਤੇ ਇਹ ਸਾਰਾ ਕੁਝ ਜਿਹੜਾ ਨਾ ਬਿਲਕੁਲ ਬਿਲਕੁਲ ਥੈਂਕ ਯੂ ਸੋ ਮੱਚ ਸਰ ਥੈਂਕ ਯੂ ਸੋ ਮੱਚ ਸਤਿ ਸ਼੍ਰੀ ਅਕਾਲ ਓਕੇ ਜੀ ਲਓ ਜੀ ਮੈਂ ਹੁਣ ਲੈਣਾ ਹੈਗਾ ਬ੍ਰੇਕ ਪਰ ਬ੍ਰੇਕ ਤੋਂ ਪਹਿਲਾਂ ਹੋਰ ਜਿਹੜੀਆਂ ਗੱਲਾਂ ਯਾਦ ਆਉਂਦੀਆਂ ਨੇ ਮੈਨੂੰ ਲੱਗਦਾ ਜਦੋਂ ਅਸੀਂ ਮੱਕੀ ਦੀ ਰੋਟੀ ਸਰੋਂ ਦਾ ਸਾਗ ਖਾਂਦੇ ਆ ਜਿਹੜੇ ਥਾਲ ਹੁੰਦੇ ਸੀ ਉਹਨਾਂ ਵਿੱਚ ਖਾਣ ਦਾ ਜ਼ਿਆਦਾ ਸਵਾਦ ਆਏਗਾ ਵੀ ਜਿਹੜੇ ਅੱਜ ਕੱਲ ਦੀ ਪਲੇਟਾਂ ਦੇ ਵਿੱਚ ਅਸੀਂ ਲੈ ਕੇ ਖਾਂਦੇ ਆ ਥਾਲ 'ਚ ਖਾਓ ਤੇ ਉਸਦਾ ਜ਼ਿਆਦਾ ਸਵਾਦ ਆਏਗਾ ਤੁਸੀਂ ਕਰੋ ਗੈਟ ਪੰਜਾਬੀ USA ਤੇ KTKM ਕੁਝ ਤੇਰੀਆਂ ਕੁਝ ਮੇਰੀਆਂ ਦਾ ਪੇਜ ਲਾਈਕ ਅਗਲਾ ਵਰਡ ਹੈਗਾ ਚੂੜੀਆਂ ਮੈਂ ਲੈ ਕੇ ਆਈ ਬ੍ਰੇਕ ਤੇ ਆਉਂਦੇ ਹੀ ਸੁਣਾਂਗੇ ਕਿਹੜੀਆਂ 5 ਗੱਲਾਂ ਤੁਹਾਨੂੰ ਯਾਦ ਆਉਂਦੀਆਂ ਨੇ ਵਰਡ ਹੈਗਾ ਚੂੜੀਆਂ ਸੋ ਮਿਲਦੇ ਆ ਬ੍ਰੇਕ ਤੋਂ ਬਾਅਦ चाय ये सब तुम शाही पुलाव के लिए कर रहे हो ना
बना दो ना प्लीज। 49 साल से रोज यही तो खा रहे हो। श्री लाल महल है तो 49 साल कट गए, वरना 49 दिन भी काटने मुश्किल होते। जाओ, नहीं बनाती मैं तुम्हारा शाही पुलाव। बना दो ना प्लीज डार्लिंग। 49 के 50 भी तो करने हैं। गोल्डन जुबिली मनानी है ना। खुशबूदार लंबे दाने वाला श्री लाल महल एम्पायर बासमती राइस। दादी, वाओ, शाही पुलाव। लगता है इस बार दादाजी अपनी एनिवर्सरी नहीं भूले। क्यों? बिल्कुल नहीं भूला। श्री लाल महल एम्पायर बासमती राइस, खिले खिले दाने, खिले खिले आप। Tax Raja. We are tax planners, not just tax preparers. Tax Raja kol tajurbekar CPAs, tax planners, ate tax preparers han. Asi individual te business tax returns, income tax filing, bookkeeping, payroll, financial statement, free e-file, free tax advice, free review, te IRS representation karde han. Jaldi tax file karo ate jaldi refund pao. Taxi, limousine, construction, veera lai. Ate naal hi naal self-employed lai special price. We have multiple locations. Aaj hi call karo 718-880-1992. ਤਜਰਬੇਕਾਰ ਵਕੀਲਾਂ ਦੀ ਟੀਮ ਜਿਨ੍ਹਾਂ ਨੂੰ ਮਹਾਰਤ ਹਾਸਿਲ ਹੈ ਇਮੀਗ੍ਰੇਸ਼ਨ ਇੰਕਲੂਡਿੰਗ ਅਸਾਈਲਮ ਡਿਪੋਰਟੇਸ਼ਨ ਡਿਫੈਂਸ ਫੈਮਿਲੀ ਐਮਪਲੋਇਮੈਂਟ ਐਂਡ ਇਨਵੈਸਟਮੈਂਟ ਬੇਸਡ ਇਮੀਗ੍ਰੇਸ਼ਨ ਇਥੇ ਹਰ ਤਰ੍ਹਾਂ ਦੇ ਕ੍ਰਿਮੀਨਲ ਕੇਸਿਸ ਜਿਵੇਂ ਵਾਇਲੇਸ਼ਨ ਟੈਕਸੀ ਲਿਮੋਜ਼ਿਨ ਕਮਿਸ਼ਨ ਦੇ ਮਾਮਲੇ ਰੈਜ਼ੀਡੈਂਸ਼ੀਅਲ ਅਤੇ ਕਮਰਸ਼ੀਅਲ ਕਲੋਜ਼ਿੰਗ ਡਾਈਵੋਰਸ ਕੇਸਿਸ ਬਿਲ ਅਤੇ ਟਰਸਟ ਰਿਲੇਟਡ ਕੇਸਿਸ ਵੀ ਸੋਲਵ ਕੀਤੇ ਜਾਂਦੇ ਨੇ ਕਲਾਇੰਟਸ ਦੀ ਸੁਵਿਧਾ ਲਈ ਸਾਡੀਆਂ ਬ੍ਰਾਂਚਿਸ ਹਰ ਮੇਜਰ ਟ੍ਰੇਨ ਲਾਈਨ ਦੇ ਨਜ਼ਦੀਕ ਹਨ AJZE4523 ਅਸੀਂ ਵੀਕਐਂਡ ਅਤੇ ਲੇਟ ਆਰ ਅਪਾਇੰਟਮੈਂਟ ਵੀ ਲੈਂਦੇ ਹਾਂ ਅਸੀਂ ਬੋਲਾਂਗੇ ਤੁਹਾਡੀ ਬੋਲੀ ਕੰਟੈਕਟ ਕਰਨ ਤੇ ਤੁਹਾਨੂੰ ਮਿਲੇਗਾ ਤੁਰੰਤ ਤਸੱਲੀ ਬਖਸ਼ ਰਿਸਪੌਂਸ ਕੰਟੈਕਟ ਕਰਨ ਲਈ ਸਾਡੇ ਨੰਬਰਸ ਨੇ 888-824-7227 ਅਤੇ 917-728-0049 दीदी मैं तो भूल ही गई थी मम्मी ने तेरे लिए असली घी भेजा है और मैंने स्पेशली पैक किया अच्छा जल्दी आना क्या कर रही है लक्ष्मी आई आई पहले अपनी आंखें बंद करो दीदी ऐसा घी सिर्फ मम्मी ही बना सकती है सब लक्ष्मी माँ की कृपा है लक्ष्मी घी मेड प्योर मेड फ्रेश मेड हेयर महाराजा क्वालिटी स्वीट्स एंड स्नैक्स न्यूयॉर्क विच प्योर वेजिटेरियन खाना देसी क्यों दिया मठाइयां ਸਨੈਕਸ ਅਤੇ ਪੂਰੀ ਛੋਲੇ ਦੇ ਬਾਦਸ਼ਾਹ ਸਾਡੀ ਪਛਾਣ ਖਾਣੇ ਦੇ ਨਾਲ ਨਾਲ ਗਾਹਕਾਂ ਦੀ ਪੂਰੀ ਤਸੱਲੀ ਹੈ ਅਸੀਂ ਕੇਟਰਿੰਗ ਵੀ ਕਰਦੇ ਹਾਂ ਸਾਡੀ ਸ਼ਾਪ ਮਹਾਰਾਜਾ ਸਵੀਟ 73/10 37th ਐਵਨਿਊ ਜੈਕਸਨ ਹਾਈਟਸ ਵਿੱਚ ਹੈ ਹੋਰ ਜਾਣਕਾਰੀ ਦੇ ਲਈ ਕਾਲ ਕਰ ਸਕਦੇ ਹੋ 718-505-2680
तेल व्हाइट होल व्हीट आटा फाइबर वाला हार्ट एंड स्ट्रोक फाउंडेशन और होल ग्रेन काउंसिल से अप्रूव। आपका हाजमा करे बढ़िया, कोलेस्ट्रॉल और वेट कंट्रोल में करे आपकी मदद और हार्ट डिजीज से आपको रखे सुरक्षित। शेर बाई होल व्हीट आटा शेर आटा घर लाओ। वेलकम बैक जी, स्वागत है तुहाडे प्रोग्राम कुछ तेरियां कुछ मेरियां। ब्रेक ते जाण तो पहला मैं तुहानूं वर्ड दिता सी चूड़ियां, ते चूड़ियां सुन के तुहाडे मन च की आंदा है। नंबर तुहाडे सारियां दी स्क्रीन ते 5168250006। पर इस दे नाल नाल कोई भी कॉल लैण तो पहला मैं एक होर गल तुहानूं दस दिया बई, साडे कैलिफोर्निया दे एंकर होस्ट अते दोस्त तुहाडे बलवंत सिंह मल्ला जी दा नवां शो जिहड़ा शुरू होया विचार वटांदरा, ਉਹ ਸਾਰੇ ਜਿਹੜੇ ਪ੍ਰੋਗਰਾਮ ਉਹਨਾਂ ਨੇ ਇੱਥੇ ਨਿਊਯਾਰਕ ਦੇ ਸਟੂਡੀਓ ਵਿੱਚ ਕੀਤੇ ਨੇ। ਤੁਸੀਂ ਬਹੁਤ ਬਹੁਤ ਜਿਹੜਾ ਪਿਆਰ ਉਹਨਾਂ ਨੂੰ ਦਿੱਤਾ ਹੈਗਾ, ਤੇ ਅੱਜ ਤੋਂ ਉਹ ਜਿਹੜਾ ਪ੍ਰੋਗਰਾਮ ਹੈਗਾ ਵਿਚਾਰ ਵਟਾਂਦਰਾ ਉਹ ਲਾਈਵ ਕਰਨਗੇ ਕੈਲੀਫੋਰਨੀਆ ਦੇ ਸਟੂਡੀਓ ਤੋਂ। ਤੋ ਦੇਖਣਾ ਨਾ ਭੁੱਲਣਾ ਵਿਚਾਰ ਵਟਾਂਦਰਾ ਰਾਤੀ 10 ਤੋਂ 11 ਵਜੇ ਤੱਕ। ਤੇ ਮੈਂ ਲੈਣੀ ਅਗਲੀ ਕਾਲ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਅਸੀਂ ਠੀਕ ਹੈ ਜੀ। ਬੇਟਾ ਰੀਤ ਠੀਕ ਹੈ? ਸ਼ਹਿਰੀ ਬੋਲ ਰਹੇ ਨੇ? ਮੈਂ ਰੀਤ ਗੱਲ ਕਰ ਰਹੀ ਅੰਕਲ ਜੀ। ਹਾਂਜੀ ਰੀਤ। ਅੱਛਾ, ਹੋਰ ਸੁਣ ਰਿਹਾ? ਉਹ 2 ਮਿੰਟ ਬਾਅਦ ਆਂਦਾ ਨਾ, ਥੋੜਾ ਜਿਹਾ ਡਿਲੇ ਹੁੰਦਾ ਉਸ ਦੇ ਵਿੱਚ। ਅੱਛਾ, ਕੀ ਪੁੱਛ ਰਹੇ ਹੋ? ਅੱਜ ਤੁਸੀਂ ਦੱਸੋ ਅੰਕਲ ਜੀ, ਚੂੜੀਆਂ ਜਦੋਂ ਵਰਡ ਤੁਹਾਡੇ ਸਾਹਮਣੇ ਕੋਈ ਕਹਿ ਦੇਵੇ ਚੂੜੀਆਂ, ਤੇ ਤੁਹਾਡੇ ਦਿਮਾਗ 'ਚ ਕਿਹੜੀਆਂ 5 ਗੱਲਾਂ ਆਉਂਦੀਆਂ ਨੇ ਪਹਿਲੀਆਂ? ਚੂੜੀਆਂ ਬੇਟਾ ਜੀ, ਚੂੜੀਆਂ ਦੇ ਕੁੜੀਆਂ ਲਈ ਜਾਂ ਜਿਵੇਂ 30 ਸਾਲ ਤੋਂ ਘੱਟ ਉਮਰਾਂ ਦੀਆਂ ਬੀਬੀਆਂ ਨੇ ਉਹ ਜ਼ਿਆਦਾ ਪਸੰਦ ਕਰਦੀਆਂ ਜਿਹੜੀਆਂ ਹੱਥਾਂ 'ਚ ਪਾਈਆਂ ਜਾਂਦੀਆਂ ਨੇ। ਹਾਂਜੀ, ਕਿਹੜੀਆਂ ਕਿਹੜੀਆਂ 5 ਗੱਲਾਂ ਯਾਦ ਆਉਂਦੀਆਂ ਨੇ ਚੂੜੀਆਂ ਵਰਡ ਸੁਣਦੇ ਹੀ? ਚੂੜੀਆਂ ਦੇਖੋ, ਬੀਬੀਆਂ ਲਈ ਜਦੋਂ ਤੋਂ ਜਵਾਨੀ ਹੁੰਦੀ ਹੈ ਉਦੋਂ ਤੱਕ ਸੁਹਾਪਣ 'ਚ ਆਉਂਦੀਆਂ ਨੇ। ਹਾਂਜੀ, ਜਦੋਂ ਥੋੜੀਆਂ ਜਿਹੀਆਂ ਅੱਗੇ ਵਾਹਵਾ ਹੋ ਜਾਂਦੀਆਂ ਨੇ ਤੇ ਮੁਟਿਆਰ ਵਿਆਹ ਦੇ ਰੂਪ 'ਚ, ਤੇ ਉਹਨੂੰ ਆਉਂਦੇ ਨੇ ਕਿ ਉਹ ਪਾਇਆ ਹੈ ਵਾਹਿਗੁਰੂ ਆ ਕੇ ਬੈਂਗਲ ਸੈਰਾਮਨੀ ਹੁੰਦੀ ਹੈ। ਹਾਂਜੀ, ਬੈਂਗਲ ਸੈਰਾਮਨੀ। ਹਾਂਜੀ, ਜਿਹੜੀਆਂ ਲਾਲ ਹਰੀਆਂ ਉਹਦੇ 'ਚ ਆਉਂਦੀਆਂ ਨੇ। ਹਾਂਜੀ, ਫਿਰ ਕਈ ਚੂੜੀਆਂ ਨੇ ਆਪਣੇ ਇੰਡੀਆ ਦੇ ਵਿੱਚ, ਇੱਥੇ ਤਾਂ ਨਹੀਂ ਦੇਖਿਆ, ਉਹ ਪੈਰਾਂ 'ਚ ਵੀ ਪਾਉਂਦੀਆਂ ਨੇ, ਮੋਟੀਆਂ ਮੋਟੀਆਂ ਜਿਹੜੀਆਂ ਬਾਗੜ ਦੇ ਇਲਾਕੇ ਨਾਲ ਰਿਲੇਟਡ ਨੇ, ਗਜਰੇ ਕੜੇ ਜੇ ਹੁੰਦੇ ਨੇ, ਮੋਟੀ ਗਜਰੇ। ਹਾਂਜੀ, ਫਿਰ ਅੱਗੇ ਜਦੋਂ ਉਦੋਂ ਥੋੜਾ ਜਿਹਾ ਟਾਈਮ ਟੱਪ ਜਾਂਦਾ ਹੈ, ਜੇ ਵਿਆਹ ਦੇ ਕੋਈ 2-4 ਸਾਲ 5 ਸਾਲ ਟੱਪ ਗਏ ਤੇ ਫਿਰ ਉਹਨਾਂ ਦੀ ਥਾਂ ਜਿਹੜੀਆਂ ਨੇ ਸੋਨੇ ਦੀਆਂ ਚੂੜੀਆਂ ਵੀ ਲੈ ਲੈਂਦੀਆਂ ਨੇ। ਓਕੇ, ਹਾਂਜੀ ਹਾਂਜੀ। ਇੱਕ ਚੂੜੀਆਂ ਬੇਟਾ ਉਹ ਵੀ ਹੁੰਦੀਆਂ ਨੇ ਜਿਹਦੇ ਨਾਲ ਨਾਟਕ ਕੱਸਿਆ ਜਾਂਦਾ ਤੇ ਉਹ ਆਪਣਾ ਕੋਈ ਲੂਜ਼ ਹੋਵੇ ਪੁਰਜਾ ਚੂੜੀਆਂ ਕਹਿੰਦੇ ਨੇ। ਤੇ ਬੱਚੇ ਦਾ ਆਪਾਂ ਸੁਹਾਪਣ ਕਹਿੰਦੇ ਹਾਂ। ਹਾਂਜੀ, ਕੁੜੀਆਂ ਜੇ ਵਾਹਵਾ ਜਾਂਦੀਆਂ ਨੇ, ਕੁੜੀਆਂ ਉਂਝ ਚਾਅ ਨਾਲ ਪਾਉਂਦੀਆਂ ਸੂਟਾਂ ਚੂੜੀਆਂ, ਵੱਡਾ ਹੋ ਗਿਆ ਤੇ ਫਿਰ ਮੈਨੂੰ ਕਿ ਜਿਹੜਾ ਉਹਦਾ ਪਾਇਆ ਦਿੰਦੇ ਆਪਾਂ ਹਾਥੀ ਦੰਦ ਦਾ ਕੋਲ ਲੈ ਦਿੰਦਾ ਮਹਿੰਗਾ, ਜਿਹੜਾ ਚੂੜੇ ਦੇ ਰੂਪ ਚ ਆ ਜਾਂਦੀਆਂ ਨੇ। ਇਸ ਤਰ੍ਹਾਂ ਵੀ ਚੂੜੀਆਂ ਦੇ ਰੂਪ ਹੀ ਨੇ, ਜਿਸ ਰੂਪ ਚ ਤੁਸੀਂ ਵੇਖੋ ਪਰ ਰਹੋ ਸਦਾ ਖੁਸ਼। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂ, ਇੰਨੀ ਖਰੀ ਮਤ ਮੈਂ ਦੱਸਦਾ, ਮੈਂ ਕਿਹਾ ਮੈਂ ਸਪੈਸ਼ਲ ਰੀਤ ਨੂੰ ਪਈ, ਨਾਲੇ ਤਾਂ ਫੋਨ ਹੋ ਜਾਏਗਾ, ਸਤਿ ਸ੍ਰੀ ਅਕਾਲ ਹੋ ਜਾਏਗੀ, ਨਾਲੇ ਮੈਂ ਮਿਲ ਕੇ ਆਉਣਾ। ਥੈਂਕ ਯੂ ਸੋ ਮਚ ਅੰਕਲ ਜੀ। ਤੇਰੇ ਪਿਆਰ ਸਦਕਾ ਵੀ ਸਤਿ ਸ੍ਰੀ ਅਕਾਲ ਵੀ ਬੜੀ ਜ਼ਰੂਰੀ ਰਹਿੰਦੀ ਹੈ, ਜਦੋਂ ਤੇਰਾ ਦਿਸਦਾ ਚਿਹਰਾ ਸੀ ਨਾ, ਰੀਤ ਨੂੰ ਜ਼ਰੂਰ ਮਿਲ ਗਏ ਫਿਰ ਫੋਨ ਦੇ ਜਰੀਏ। ਹਾਂਜੀ, ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ। ਛੋਟੀ ਰੀਤ ਦਾ ਕੀ ਹਾਲ ਹੈ? ਉਹ ਤੁਹਾਡੀ ਬੜੀ ਪਿਆਰੀ, ਪਰ ਉਹ ਸਿਰ ਆ ਰਹੀ ਹੈ, ਬਾਥਰੂਮ ਤੁਹਾਡੇ ਨਾਲ ਜ਼ਰੂਰ ਗੱਲ ਕਰਨੀ। ਅੱਛਾ ਅੱਛਾ, ਚਲੋ ਬਹੁਤ ਬਹੁਤ ਪਿਆਰ ਦੇਣਾ ਉਹਨੂੰ ਵੀ।
लो जी मैं लैनी अगली कॉल वर्ड तुहाडा हैगा चूड़िया सत श्रीकाल जी हेलो प्रोग्राम देखते दे सारे दर्शकों नूं हाथ जोड़ के बेनती है जी टीवी का वॉल्यूम थोड़ा जा कट कर दियो क्योंकि तुहाडी कॉल लग गई है हेलो हेलो सत श्रीकाल जी कौन गल कर रहे हो विश्वप्रीत संधु हां जी विश्वप्रीत संधु जी की हाल है ठीक है हां जी वर्ड सुनिया तुसी चूड़िया हां जी दसो केड़िया गल्ला याद आंदियां चूड़िया सुन के परांदा फुलकारी मेहंदी ओके चौथी आंदी है झांजरा टिक्का वेरी नाइस तुहानू चूड़िया ते कोई गाना आंदा है कोई बोली आंदी है नहीं आंदी हां जी हेलो हां जी विश्वप्रीत जी हां जी मैं क्या तुहानू चूड़िया ते कोई गाना जां कोई बोली याद आई हां जी आंदा है झांजर वाला जिहड़े दिलजीत ने गाया सी सुनाओ सुनाओ फटाफट सुनाओ फिर सुनाओ फिर पूरा याद ही नहीं आंदा किन्ना याद आ गया दो लाइनां आंदियां ने नहीं आंदियां चलो तुसी एदा करो मैं तद तक होर कॉलर्स दे नाल गल करदी आं तुसी दोबारा कॉल करो गाना याद करके चूड़ियां ते ठीक है हां जी ओके थैंक यू सो मच ओके सत श्री अकाल सत श्री अकाल तुसी गाना याद करो जी चूड़ियां ते मैं लैनी अगली कॉल हेलो हेलो सत श्री अकाल जी की हाल है ਮੈਂ ਠੀਕ ਹੈ ਮੈਂ ਕੁਲਵਿੰਦਰ ਬੋਲਦਾ ਆਪਣੇ ਲਾਸ ਵੇਗਸ ਤੋਂ ਹਾਂਜੀ ਮੈਂ ਤੁਹਾਡਾ ਨੰਬਰ ਪਹਿਲਾਂ ਲਾਈ ਜਾਵਾਂ 6000 ਉਸੇ ਦਾ 6000 ਪਤਾ ਨੀ ਮੈਕਸੀਕਨ ਥੋੜੀ ਉਹ ਮੈਨੂੰ ਪੁੱਛਿਆ ਬੜੀ ਵਾਂਟ ਬੜੀ ਮੈਂ ਘੱਟ ਪੰਜਾਬ ਤੋਂ ਮੇਰੇ ਕੋ ਨੰਬਰ ਗਲਤ ਮਿਲਾਇਆ ਤੁਸੀਂ ਕਿਹੜਾ ਰੀਚ ਇੱਕ ਹਾਂਜੀ ਤੇ ਛੋਟਾ ਜਿਹਾ ਸਵਾਲ ਕਰਨਾ ਹਾਂਜੀ ਵੀ ਜਿੰਨੇ ਵੀ ਆਪਣੇ ਐਂਟਰੀ ਜਾਂ ਗਾਉਣ ਵਾਲੇ ਜਾਂ ਹੋਰ ਵੀ ਮੱਕੀ ਦੀ ਰੋਟੀ ਸਰੋਂ ਦਾ ਸਾਗ ਸਭ ਤੋਂ ਪਹਿਲੇ ਤੇ ਸਾਡੇ ਪੰਜਾਬੀਆਂ ਚ ਜਿਵੇਂ ਕਹਿੰਦੇ ਨੇ ਜੀ ਭੰਗੜਾ ਮਾਂ ਬੋਲੀ ਪੰਜਾਬੀ ਪੰਜਾਬੀ ਜੱਟ ਪੱਗ ਚੂੜੀਆਂ ਪਰਾਂਦੇ ਉਦਾਂ ਹੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਇੱਕ ਸਾਡੀ ਸਿਗਨੇਚਰ ਡਿਸ਼ ਹੈਗੀ ਹੈ ਪੰਜਾਬ ਦੀ ਔਰ ਇਸ ਹਾਂਜੀ ਸਾਰਿਆਂ ਦੀ ਇਹੀ ਗਰਟਿਆ ਹੋਇਆ ਮੂੰਹ ਤੇ ਮੱਕੀ ਦੀ ਰੋਟੀ ਸਰੋਂ ਦਾ ਸਾਗ ਬਈ ਦੂਸਰੇ ਕਲਾਸ ਹਾਂਜੀ ਹਰ ਇੱਕ ਬਾਰੇ ਜਿਹੜਾ ਕੜੀ ਆ ਕੜੀ ਮੈਂ ਨਹੀਂ ਖਾਂਦਾ ਅੱਛਾ ਮੈਨੂੰ ਕੋਈ $1000 ਨੂੰ ਦੇ ਦੇ ਤੂੰ ਕੜੀ ਖਾਵਾ ਪੱਲੀ ਚਲੋ ਤਾਂ ਆਪੋ ਆਪਣੀ ਹੁੰਦਾ ਨਾ ਵੱਖ ਵੱਖਰੇ ਹਾਂਜੀ ਪਰ ਇਸ ਦੇ ਨਾਲ ਇਹ ਵੀ ਹੁੰਦਾ ਕਿ ਜਿਵੇਂ ਹੁਣ ਮੈਂ ਕਹਿੰਦੀ ਆ ਵੀ ਮੈਨੂੰ ਮੱਕੀ ਦੀ ਰੋਟੀ ਸਰੋਂ ਦਾ ਸਾਗ ਬਹੁਤ ਪਸੰਦ ਹੈ ਕਿਉਂ ਪਸੰਦ ਹੈ ਵੀ ਕਿਉਂਕਿ ਇੱਥੇ ਇੰਡੀਆ ਵਾਲਾ ਸਵਾਦ ਨਹੀਂ ਮਿਲਦਾ ਇਸ ਕਰਕੇ ਪਸੰਦ ਔਰ ਕਹਿੰਦੇ ਨੇ ਜਿਹੜੋ ਚੀਜ਼ ਕੋਲ ਹੁੰਦੀ ਹੈ ਉਦੋਂ ਕਦਰ ਨਹੀਂ ਹੁੰਦੀ ਜਦੋਂ ਦੂਰ ਚਲੇ ਜਾਂਦੇ ਆ ਤੇ ਉਹ ਚੀਜ਼ਾਂ ਯਾਦ ਆਉਂਦੀਆਂ ਨੇ ਬਸ ਇਸੇ ਕਰਕੇ ਵੀ ਸਾਨੂੰ ਤੇ ਮੱਕੀ ਦੀ ਰੋਟੀ ਸਰੋਂ ਦਾ ਸਾਗ ਯਾਦ ਆਉਂਦਾ ਹੈ ਹਾਂਜੀ ਪਰ ਇਹ ਹੈ ਨਾ ਜਿੱਦਾਂ ਸਬਜ਼ੀ ਬਦਲ ਬਦਲ ਕੇ ਖਾਈ ਜਾਵੇ ਫਿਰ ਤਾਂ ਠੀਕ ਹੈ ਜਦੋਂ ਹੁਣ ਆਪਾਂ ਕੋਈ ਚੀਜ਼ ਵੀ ਆ ਲਗਾਤਾਰ ਖਾਣੀ ਹੈ ਉਹ ਵੀ ਨਹੀਂ ਸਵਾਦ ਆਉਂਦਾ ਨਾ ਬਿਲਕੁਲ ਵੈਰਾਈਟੀ ਕਹਿੰਦੇ ਨੇ ਐਡ ਸਪਾਈਸ ਜਿੱਦਾਂ ਵੀ ਮੀਟ ਮੂਟ ਸਭ ਹੁਣ ਦਾਲ ਦੂਲ ਰੀਕ ਚੇਕ ਕਰੀ ਖਾਣਾ ਸੂਪ ਬਣਾ ਕੇ ਉਹ ਬਹੁਤ ਸਵਾਦ ਲੱਗਦੀ ਹੈ ਜਿਹੜੀ ਮੀਟ ਤੋਂ ਵੀ ਹੋਰ ਸਬਜ਼ੀ ਨੂੰ ਸੋਹਣੀ ਲੱਗਦੀ ਜੀ ਰਾਤ ਅੱਗੇ ਕਹਿਣ ਲੱਗਾ ਅਗਲੇ ਨੇ ਮੈਨੂੰ ਦਾਲ ਖਵਾ ਦਿੱਤੀ ਆ ਹਾਂਜੀ ਓਕੇ ਭੈਣ ਜੀ ਓਕੇ ਜੀ ਥੈਂਕ ਯੂ ਸੋ ਮਚ ਬਈ ਕਹਿੰਦੇ ਨੇ ਵੈਰਾਈਟੀ ਐਡ ਸਪਾਈਸ ਐਂਡ ਚਾਰਮ ਇਨ ਲਾਈਫ ਵੈਰਾਈਟੀ ਜ਼ਰੂਰ ਹੋਣੀ ਚਾਹੀਦੀ ਹੈ ਪਰ ਹਰ ਇੱਕ ਦੀ ਫੇਵਰੇਟ ਹੁੰਦੀ ਹੈ ਹਰ ਇੱਕ ਦਾ ਕੁਛ ਨਾ ਕੁਛ ਸਿਗਨੇਚਰ ਡਿਸ਼ ਹੁੰਦੀ ਹੈ ਸਭ ਤੋਂ ਪਹਿਲਾਂ ਤਾਂ ਉਹ ਕਹਿ ਦਿੰਦੇ ਨੇ ਜੀ ਮੇਰੀ ਸਿਗਨੇਚਰ ਡਿਸ਼ ਹੈ ਇਸਦਾ ਮਤਲਬ ਮੈਂ ਸਾਰੀਆਂ ਚੀਜ਼ਾਂ ਬਣਾ ਲੈਂਦੀ ਹਾਂ ਪਰ ਇਹ ਚੀਜ਼ ਜਿਹੜੀ ਹੈਗੀ ਹੈ ਮੈਂ ਸਭ ਤੋਂ ਜ਼ਿਆਦਾ ਸਵਾਦ ਬਣਾਉਂਦੀ ਹਾਂ ਪਰ ਹੁਣ ਵੇਲਾ ਹੋ ਗਿਆ ਇੱਕ ਬ੍ਰੇਕ ਦਾ ਤੁਸੀਂ ਕਰੋ ਗੈਟ ਪੰਜਾਬੀ USA ਕੁਛ ਤੇਰੀਆਂ ਕੁਛ ਮੇਰੀਆਂ KTKM ਦਾ ਫੇਸਬੁੱਕ ਪੇਜ ਲਾਈਕ ਮੈਂ ਲੈ ਕੇ ਆਈ ਇੱਕ ਛੋਟਾ ਜਿਹਾ ਬ੍ਰੇਕ हाथों की अपनी दास्तां होती है कभी सृष्टि तो कभी विनाश ये देखती है कभी ये सहारा
तो कभी विश्वास। सदियों से ये खिलाए पीढ़ियों को निवाला और हर निवाले में हो शक्ति भोग आटा। जब हाथों से खिलानी है दो वक्त की रोटी तो वो जरूर हो शक्ति भोग आटे से बनी, अपने देश का नंबर वन आटा। मिस्टिक ब्रोकरेज तो हाड़िया कार इंश्योरेंस संबंधी जरूरत का इको एक सॉल्यूशन जो करता है तो हाड़ी बचत ब्लैक कार्ड्स ग्रीन कार्ड्स ते लाइब्रेरी विच अपनी इंश्योरेंस नो रिन्यू करवान को पहला एक बार जरूर मिलो टैक्सी ते लीमोजीन दे स्पेशलिस्ट मेडिलियन स्टिंग फाइनेंस फैसिलिटी भी अवेलेबल है असी करांगे से तो हाड़ी मनी किसी भी जानकारी ले कॉल करो 718-349-7610 पे कांटेक्ट करो फरवरी 2014 दी इंडिविजुअल मेडिलियन ऑक्शन ले कुनाल ज्वेलर दे गहने वाह पई वाह क्या कहने गहनियां नाल भर ले जाओ घरवाली नु होर बनाओ कुनाल ज्वेलर ते आओ गहनियां नाल सज तज के बागो बाग हो जाओ असी तुहाडी पसंद दे 22 अते 24 कैरेट दे कड़े चेन क्वाइंस डायमंड कट बैंगल्स ऑर्डर ते तैयार करदे हां गहनियां दी रिपेयर भी इत्थे ही करदे हां तुसी अपनी राशि दे बर्थ स्टोन भी खरीद सकते हो इस तो इलावा साडे कोल डायमंड ज्वेलरी दी एक तो वध एक वैरायटी है होर जानकारी लई बिट्टू नू हुणे कॉल करो 718-478-7200 याद रखो कुनाल ज्वेलर 37-08 74 स्ट्रीट जैक्सन हाइट्स न्यूयॉर्क For all your legal matters, including immigration, bankruptcy and credit card problems, divorce and family law, landlord and tenant matters, criminal and personal injury, call Gahee and Associates for a free initial personal consultation at 718-263-5999. जब कोई बात बिगड़ जाए, जब कोई मुश्किल आ जाए, तब हम आपका साथ देंगे. Anytime you have a complex immigration matter, remember, मैं हूँ ना. अंबा ज्वेलर हर किसे दी पहली पसंद वेस्टर्न ते ट्रेडिशनल ज्वेलरी दी वैरायटी दी है परमार हर तरह दी पार्टी वेडिंग ओकेजन ले तुहानू करदा है तैयार नाल ही अवेलेबल हन 24 कैरेट गोल्ड क्वाइंस से स्पेशल गिफ्ट्स अंबा ज्वेलर्स 3713 74th स्ट्रीट जैक्सन हाइट्स न्यूयॉर्क फोन 718-639-2300 अपने देश की सभ्यता अपने ही लोग अपनी मातृभूमि आपके पास लाते हुए अपने देश की हर ग्रोसरी आपका अपना अपना बाजार अपना बाजार कैश एंड कैरी विद लोकेशंस इन न्यूयॉर्क एंड न्यू जर्सी जसप्रीत सिंह अटॉर्नी एट लॉ For all your immigration matters, asylum cases, deportation, family law, divorce, bankruptcy, entertainment visas, green card, etc., please contact the law offices of Jasprit Singh. With over 15 years of experience, we have handled many critical cases. We have four offices conveniently located in New York, Fremont, Sacramento and Fresno. For free consultation, please contact 718-533-8444, 510-657-6444. 559-271-551-1 ओबामा केयर अनुसार 2014 दे शुरू तो अमेरिकन्स लई हेल्थ इंश्योरेंस कराना लाजमी कर दिता गया है जेकर तुहानू पहला तो ही कोई हेल्थ इशू है तद भी इंश्योरेंस कंपनी वालों इंश्योरेंस देने लई तुहानू मना नहीं किया जाएगा पंजाब इंश्योरेंस दे सर्टिफाइड एडवाइजर तुहानू सही अते वधिया प्लान लैण च पूरी मदद करनगे जिस दी कोई फीस नहीं होएगी ओबामा केयर विच एनरोल होण दी डेडलाइन 31 मार्च 2014 है सो अमेरिका दे किसी भी शहर साडा प्रोग्राम देख रहे हो ओबामा केयर हेल्थ इंश्योरेंस कराने लई पंजाब इंश्योरेंस दे नंबर ते हुणे कॉल करो Maza, hey, you good and juicy, hun, drop fresh, you see, Maza.
चूड़ियां बनती हैं दुकानों में, चूड़ियां बनती हैं दुकानों में, जोड़ियां ऊपर आसमानों में, ऊपर आसमानों में। लो जी गल कर रहे सी असी वर्ड हैगा चूड़ियां ते ब्रेक के दौरान गल हो रही सी दविंदर जी दे नाल। आओ कॉल लैने आ ते देखदे आ ओ सानू की दसदे ने। हेलो हेलो सत श्रीकाल दविंदर जी, की हाल है? बस बहुत वधिया। मैं कि मैं थोड़ा पहला साग बारे भी थोड़ी गल्लां दसां, मगे वो हाले सबने दसियां नहीं आ। ओके, एक तो साग जो बनाते ना मिस्सा साग बनाते, मिस्सा साग केड़ा हुंदा भी? मिस्सा साग उत्थे पंजाब दे विच ना चने दे जो हुंदे सी ना पत्ते वो मिक्स करके ते विच इक होंदा हुंदा सी सरों दा साग, चलाई चलाई ते इक होर हैगा सीगा चलाई दा साग, ते मैं भी खादा। ਨਾਲੇ ਫਨ ਦਾ ਫਨ ਹੋ ਜਾਂਦਾ ਤੇ ਨਾਲੇ ਸਾਗ ਵੀ ਟੁੱਟ ਜਾਂਦਾ। ਪਿਆਰ ਨਾਲੇ ਤੋੜੀ ਚ ਬਣਾਉਂਦੇ ਸੀਗੇ। ਅਸੀਂ ਜਦੋਂ ਸਾਗ ਬਣਾਉਂਦੇ ਸੀ ਨਾ ਉਹਨਾਂ ਨੇ ਬਣਾ ਲਿਆ ਨਾ ਬਾਅਦ ਚ, ਅਸੀਂ ਉਸ ਵੇਲੇ ਤਾਂ ਕਹਿੰਦਾ ਅੱਜ ਨਾ ਮਤਲਬ ਤੜਕਾ ਨੀ ਲਗਾਉਣਾ, ਅੱਜ ਤਾਜ਼ਾ ਤਾਜ਼ਾ ਸਾਗ ਘਿਓ ਪਾ ਕੇ ਖਾਓ। ਅੱਛਾ, ਬੋਇਲ ਤੜਕਾ ਲਗਾਏ ਵੀ ਨਹੀਂ? ਹਾਂਜੀ ਹਾਂਜੀ, ਪਹਿਲੇ ਦਿਨ ਅਸੀਂ ਬਗੈਰ ਤੜਕੇ ਤੋਂ ਖਾਂਦੇ ਸੀ, ਦੂਜੇ ਦਿਨ ਉਹਨੂੰ ਅਦਰਕ ਲਸਣ ਦਾ ਤੜਕਾ ਲਗਾਉਂਦੇ ਸੀ, ਜਿੰਨਾ ਉਹਨੂੰ ਤੜਕਾ ਲਾਏਗਾ ਉਨਾ ਜ਼ਿਆਦਾ ਸਵਾਦ ਜ਼ਿਆਦਾ ਸਵਾਦ ਬਣ ਜਾਂਦਾ ਸੀ। ਹਾਂਜੀ ਹਾਂਜੀ ਹਾਂਜੀ, ਨਾਲ ਉਹਨੂੰ ਅਸੀਂ ਜਿੱਦਾਂ ਨਾ ਲੱਸੀ ਪੀਂਦੇ ਸੀਗੇ, ਲੱਸੀ ਅਸੀਂ ਕੰਗਣੀ ਦੇ ਗਲਾਸ ਪੀਂਦੇ ਸੀਗੇ ਨਾਲ, ਕੜੇ ਵਾਲਾ ਗਲਾਸ ਜਿਹੜਾ ਹੁੰਦਾ ਨਾ। ਹਾਂਜੀ, ਕੰਗਣੀ ਕਹਿੰਦੇ ਹੁੰਦੇ ਸੀ ਉਹਨੂੰ, ਕੜੇ ਵਾਲਾ ਕੰਗਣੀ ਵਾਲਾ ਗਲਾਸ। ਓਕੇ, ਤੇ ਸਾਗ ਅਸੀਂ ਜਦੋਂ ਕਹੇ ਨੇ ਕੋਲਡ ਪਾ ਕੇ ਖਾਂਦੇ ਹੁੰਦੇ ਸੀ। ਓਕੇ ਹਾਂਜੀ, ਤੇ ਪੰਜ ਚੀਜ਼ਾਂ ਹੋ ਗਈਆਂ ਨਾ। ਹਾਂਜੀ ਹਾਂਜੀ, ਤੇ ਬਾਕੀ ਚੂੜੀਆਂ ਦਾ ਮੈਂ ਤੁਹਾਨੂੰ ਦੱਸਾਂ, ਚੂੜੀਆਂ ਦਾ ਆਪਣਾ ਮੈਨੂੰ ਤਾਂ ਬੜਾ ਸ਼ੌਂਕ ਸੀ ਰੀਤ ਜੀ, ਸਾਰੇ ਕਲਰ ਦੀ ਨਾ ਜਿੱਦਾਂ ਚੂੜੀਆਂ ਰੱਖਣੀਆਂ ਲੈ ਕੇ, ਮੈਨੂੰ ਕਲੈਕਸ਼ਨ ਦਾ ਬਹੁਤ ਸ਼ੌਂਕ ਸੀਗਾ। ਓਕੇ, ਤੇ ਮੈਂ ਬੜੀ ਜਗ੍ਹਾ ਤੋਂ ਨਾ ਚੂੜੀਆਂ ਕਲੈਕਟ ਕੀਤੀਆਂ ਹੋਈਆਂ ਸੀ ਜਦੋਂ ਮੈਂ ਸਕੂਲ ਪੜ੍ਹਦੀ ਸੀ, ਉਸ ਵੇਲੇ ਮੇਰੀਆਂ ਫਰੈਂਡ ਵਗੈਰਾ ਕਈ ਕਲਕੱਤੇ ਪੜ੍ਹਦੀਆਂ ਰਹਿੰਦੀਆਂ ਸੀ, ਕੋਈ ਕਿੱਥੇ ਸੀਗੀਆਂ ਉੱਥੋਂ ਜਾਂਦੀਆਂ ਸੀ, ਤੇ ਉੱਥੋਂ ਮੈਨੂੰ ਚੂੜੀਆਂ ਤਰ੍ਹਾਂ ਤਰ੍ਹਾਂ ਦੀਆਂ ਲਿਆ ਕੇ ਦਿੰਦੀਆਂ ਹੁੰਦੀਆਂ ਸੀ। ਓਕੇ, ਤੇ ਦਵਿੰਦਰ ਜੀ ਹੁਣ ਵੀ ਉਹ ਚੂੜੀਆਂ ਹੈਗੀਆਂ ਨੇ? ਸਾਰੀ ਕਲੈਕਸ਼ਨ ਹੈਗੀ ਹੈ? ਬਹੁਤ ਹੈ, ਬਹੁਤ ਹੈ, ਬਹੁਤ ਜ਼ਿਆਦਾ। ਓਕੇ, ਮੌਕਾ ਮਿਲਿਆ ਤੇ ਜ਼ਰੂਰ ਦੇਖਾਂਗੇ। ਭਾਈ ਕੀ ਚੂੜੀਆਂ ਵਾਲੇ ਹੁੰਦੇ ਆ। ਓਕੇ, ਜਿਵੇਂ ਪੰਜਾਬ ਹੁੰਦੇ ਸੀ ਨਹੀਂ ਤਾਂ ਚੂੜੀਆਂ ਵਾਲੇ ਭਾਈ ਨੇ ਨਾ ਉਹਦੇ ਕੋਲ ਮਤਲਬ ਚੂੜੀਆਂ ਚੜਵਾਉਂਦੇ ਹੁੰਦੇ ਸੀਗੇ, ਤੇ ਫਿਰ ਜੇ ਕਿਸੇ ਦੁਕਾਨ ਤੇ ਜਾਣਾ ਉਹਨੇ ਕਹਿਣਾ ਕਿ ਇੱਕ ਚੂੜੀ ਐਕਸਟਰਾ ਦੇਣੀ ਹੈ ਇਹ, ਤੇ ਕਹਿਣਾ ਓਦਾਂ ਕਹਿਣਾ ਕਿ ਇਹ ਚੰਗੀ ਹੁੰਦੀ ਹੈ, ਜਿੱਦਾਂ ਨਾ ਨਿਸ਼ਾਨੀ ਹੁੰਦੀ ਵੈਸੇ ਨਾ ਸੁਹਾਗਣਾ ਦੀ ਨਿਸ਼ਾਨੀ ਹੁੰਦੀ ਹੈ ਕਹਿੰਦੇ। ਹਾਂਜੀ, ਉਹ ਸਾਨੂੰ ਵੀ ਜਿੱਦਾਂ ਇੱਕ ਚੂੜੀ ਨਾ ਐਕਸਟਰਾ ਦੇ ਦਿੰਦੇ ਹੁੰਦੇ ਸੀਗੇ। ਅੱਛਾ ਹਾਂਜੀ, ਤੇ ਹਰ ਇੱਕ ਰੰਗ ਦੀਆਂ ਚੂੜੀਆਂ ਲੈ ਕੇ ਆਉਣੀ, ਜਿਹਨਾਂ ਕੋਈ ਨਵਾਂ ਤਿਉਹਾਰ ਹੋਣਾ, ਤਿਉਹਾਰ ਦੇ ਵਿੱਚ ਨਵੇਂ ਸੂਟਾਂ ਦੇ ਨਾਲ ਨਵੇਂ ਰੰਗ ਦੀਆਂ ਮੈਚਿੰਗ ਚੂੜੀਆਂ ਲੈਂਦੇ ਹੁੰਦੇ ਸੀ, ਮੈਚਿੰਗ ਚੂੜੀਆਂ ਲੈਂਦੇ ਸੀ, ਬਿਲਕੁਲ ਬਿਲਕੁਲ। ਤੇ ਇੱਕ ਵਾਰੀ ਨਾ ਜਿਦਾਂ ਮੇਰੀਆਂ ਉਹ ਕਲੈਕਸ਼ਨ ਵਾਲੀਆਂ ਚੂੜੀਆਂ ਦੀ ਨਾ, ਮੈਂ ਪਹਿਲਾਂ ਜਦੋਂ ਇੱਕ ਹੋਰ ਦੱਸਾਂ, ਪੰਜਾਬ ਹੁੰਦੇ ਸੀ ਨਾ ਉਸ ਵੇਲੇ ਉਹ ਤਾਂ ਹੁੰਦੇ ਨੀ ਸੀ ਚੂੜੀਆਂ ਦੇ ਸਟੈਂਡ, ਇੱਕ ਲੋਹੇ ਦਾ ਹੈਂਗਰ ਹੁੰਦਾ ਸੀ ਉਹਦੇ ਵਿੱਚ ਮੈਂ ਚੂੜੀਆਂ ਪਾ ਕੇ ਨਾ ਉੱਥੇ ਟੰਗ ਲੈਂਦੀ ਹੁੰਦੀ ਸੀਗੀ। ਓਕੇ, ਤੇ ਉਹ ਮਤਲਬ ਮਤਲਬ ਜਿੱਦਾਂ ਸੇਫ ਰਹਿੰਦੀਆਂ ਸੀ, ਟੁੱਟਣ ਭੱਜਣ ਤੋਂ ਡਰ ਨੀ ਰਹਿੰਦਾ ਸੀ, ਜਿੱਦਾਂ ਆਪਣਾ ਕੱਪੜੇ ਟੰਗਦਾ ਸੀ ਉਦਾਂ ਚੂੜੀਆਂ ਵੀ ਟੰਗ ਲੈਂਦੇ ਹੁੰਦੇ ਸੀ ਲੋਹੇ ਦੇ ਹੈਂਗਰ ਦੇ ਵਿੱਚ ਪਾ ਕੇ। ਹਾਂਜੀ, ਸੇਫ ਰਹਿੰਦੇ ਸੀ। ਬਹੁਤ ਬਹੁਤ ਸ਼ੁਕਰੀਆ ਦਵਿੰਦਰ ਜੀ, ਬਹੁਤ ਕੁਝ ਦੱਸ ਦਿੱਤਾ ਤੁਸੀਂ, ਤੇ ਥੈਂਕ ਯੂ ਸੋ ਮਚ। ਜੀ ਵੈਲਕਮ, ਸਤਿ ਸ਼੍ਰੀ ਅਕਾਲ। ਲੋ ਜੀ, ਮੈਂ ਵਰਡ ਦਿੱਤਾ ਹੈਗਾ ਤੁਹਾਨੂੰ ਚੂੜੀਆਂ, ਇਸ ਤੋਂ ਅਗਲਾ ਵਰਡ ਤਿਆਰ ਹੈ, ਪਰ ਇੱਕ ਅਖੀਰਲੀ ਕਾਲ ਲੈਣੇ ਆ ਚੂੜੀਆਂ ਦੇ ਉੱਪਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਯਾਦ ਆ ਗਿਆ। ਹਾਂਜੀ ਹਾਂਜੀ, ਫਟਾਫਟ ਸੁਣਾਓ। ਗੋਰਿਆਂ ਪੈਰਾਂ ਦੇ ਵਿੱਚ ਚਾਲੀ ਦੀਆਂ ਚਾਂਦਿਆਂ, ਨੱਚੇ ਨਾ ਗਿਰੇ ਨਾ ਪਾਣੀ ਮਜਾ ਦੇਣੇ, ਐਨਾ ਤੈਨੂੰ ਨੱਚੇ ਨਾ ਬਚਾ। ਬਹੁਤ ਅੱਛੇ, ਬਹੁਤ ਅੱਛੇ, ਕਿੰਨਾ ਵਧੀਆ ਗਾਣਾ, ਕਿੱਥੋਂ ਯਾਦ ਕੀਤਾ? ਹਾਂਜੀ, ਕਿੱਥੋਂ ਯਾਦ ਕੀਤਾ? ਟੀਵੀ ਤੋਂ ਸੁਣਿਆ? ਨਹੀਂ, ਐਕਚੁਅਲੀ ਮੈਨੂੰ ਯਾਦ ਸੀ, ਪਰ ਲਾਈਕ ਮੈਨੂੰ ਵਰਡਸ ਥੋੜੀ ਜਿਹੀ ਨਹੀਂ। ਓਕੇ ਓਕੇ, ਵਰਡਸ ਭੁੱਲ ਗਏ ਸੀ। ਚਲੋ, ਥੈਂਕ ਯੂ ਸੋ ਮਚ, ਕੱਲ ਦੁਬਾਰਾ ਫੋਨ ਕਰਿਓ, ਠੀਕ ਹੈ? ਹਾਂਜੀ, ਥੈਂਕ ਯੂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲਓ ਜੀ, ਚੂੜੀਆਂ ਤੇ ਹੋ ਗਈਆਂ ਨੇ ਗੱਲਾਂ ਕਿੰਨੀਆਂ ਸਾਰੀਆਂ, ਤੇ ਮੈਨੂੰ ਲੱਗਦਾ ਵਰਡ ਬਦਲ ਦੇਣਾ ਚਾਹੀਦਾ ਹੁਣ, ਤੇ ਮੈਂ ਤੁਹਾਨੂੰ ਵਰਡ ਦਿੰਨੀ ਆ ਨਵਾਂ। ਉਹ ਵਰਡ ਹੈਗਾ ਜਿਵੇਂ ਅੱਜ ਮਾਰਟਿਨ ਲੂਥਰ ਕਿੰਗ ਜੀ ਦਾ ਜਨਮ ਦਿਨ ਹੈਗਾ, ਤੇ ਕਿਉਂ ਨਾ ਤੁਹਾਨੂੰ ਵਰਡ ਦਿੱਤਾ ਜਾਏ ਬਰਥਡੇ, ਜਨਮ ਦਿਨ। ਸੋ ਜਨਮ ਦਿਨ ਸੋਚਦੇ ਹੀ ਕਿਹੜੀਆਂ ਪੰਜ ਗੱਲਾਂ ਤੁਹਾਡੇ ਮਨ ਚ ਆਉਂਦੀਆਂ ਨੇ, ਫਟਾਫਟ ਕਾਲ ਕਰਕੇ ਦੱਸੋ। ਨੰਬਰ ਤੁਹਾਡੇ ਸਾਰਿਆਂ ਦੀ ਸਕਰੀਨ ਤੇ ਹੈਗਾ 5168250006, ਤੇ ਮੈਂ ਲੈਣੀ ਅਗਲੀ ਕਾਲ। ਵਰਡ ਹੈਗਾ ਬਰਥਡੇ। ਹੈਲੋ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰੀਤ, ਕੀ ਹਾਲ ਨਾਲ ਹੋ? ਠੀਕ ਠਾਕ ਠੀਕ ਠਾਕ। ਟੀਵੀ ਦਾ ਵੋਲਿਊਮ ਥੋੜਾ ਜਿਹਾ ਘੱਟ ਕਰ ਦਿਓ। ਮੈਂ ਬੰਦ ਕਰਤਾ। ਓ ਬੰਦ ਕਰਤਾ, ਸੋ ਸਵੀਟ। ਹੁਣ ਦੱਸੋ। ਹਾਂ, ਹੁਣ ਮੈਂ ਤੁਹਾਨੂੰ ਸੁਣੋ, ਸਾਗ ਦੇ ਚੂੜੀਆਂ ਦੇ ਤਾਂ ਬਹੁਤ ਸੁਣਾ ਤੇ, ਹੁਣ ਮੈਂ ਤੁਹਾਨੂੰ ਸਾਗ ਤੇ ਇੱਕ ਗੀਤ ਸੁਣਾਉਣੀ ਆ। ਸਾਗ ਤੇ ਗੀਤ ਫਟਾਫਟ ਸੁਣਾਓ, ਵੀ ਮੈਂ ਵੀ ਸੁਣ ਲਵਾਂ। ਸੁਣਾਉਣੀ ਆ, ਸੁਣਾਵਾਂ? ਹਾਂਜੀ ਹਾਂਜੀ। ਸਰੋਂ ਦਾ ਸਾਗ ਵਿੱਚ ਮੱਖਣ ਮੈਂ ਪਾਉਣੀ ਆ, ਮੱਕੀ ਦੀ ਰੋਟੀ ਨਾਲ ਲੱਸੀ ਮੈਂ ਬਣਾਉਣੀ ਆ, ਨਾਲ ਪਿਆਉਣੀ ਆ ਛੰਨਾ ਲੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਨੀ ਪੁੱਤ ਸੱਸੀ ਦਾ, ਜਾਨ ਤੋਂ ਪਿਆਰਾ ਨੀ ਪੁੱਤ ਸੱਸੀ ਦਾ। ਹਾਂਜੀ, ਬਹੁਤ ਅੱਛੀ। ਕਿੱਥੋਂ ਲੱਭਿਆ ਗਾਣਾ? ਕਿੱਥੋਂ ਲੱਭਿਆ? ਮੈਂ ਕਿਹਾ ਗਾਣਾ ਤੇ ਕਦੀ ਮੈਂ ਸੁਣਿਆ ਵੀ ਨੀ ਸੀਗਾ। ਮੈਂ ਮੇਰੇ ਕੋਲ ਨਵੇਂ ਨਵੇਂ ਨੇ, ਚੂੜੀਆਂ ਤੇ ਵੀ ਸੁਣਾਉਣੀਆਂ। ਹਾਂਜੀ। ਘਰ ਵੇਜਨਾ ਦੇ ਕੋਲੋ ਕੋਲੀ, ਘਰ ਵੇਜਨਾ ਦੇ ਕੋਲੋ ਕੋਲੀ, ਖੇਤ ਜਿਨਾ ਦੀਆਂ ਨਿਆਈਆਂ ਕੋਲੋ ਕੋਲੀ, ਮਨੇ ਗਡਾਲੇ ਗੱਲਾਂ ਕਰਨ ਪੁਰਾਣੀਆਂ, ਲੈ ਕੇ ਗੋਪੀਆ ਚੜ ਗਈ ਮਨੇ ਤੇ, ਚਿੜੀਆਂ ਕੂਪ ਉਡਾਈਆਂ ਆ ਲੈ ਪੜ ਮੁੰਡਿਆ, ਬੰਗਾ ਮੇਟਨੀ ਆਈਆਂ ਲਿਆ ਲੈ ਪੜ ਮੁੰਡਿਆ, ਬੰਗਾ ਮੇਟਨੀ ਆਈਆਂ ਲੈ ਪੜ ਮੁੰਡਿਆ। ਬਹੁਤ ਅੱਛੇ, ਬਹੁਤ ਅੱਛੇ। ਪਤਾ ਜਦੋਂ ਸਾਨੂੰ ਏਦਾਂ ਦੇ ਗਾਣੇ ਸੁਣਨ ਨੂੰ ਮਿਲਦੇ ਨੇ, ਇੱਕ ਨੱਚਣ ਟੱਪਣ ਵਾਲਾ ਮਾਹੌਲ ਜਿਹਾ ਬਣ ਜਾਂਦਾ ਨਾ। ਵੀ ਜੇ ਕਿਤੇ ਅਸੀਂ ਸਾਰੇ ਇਕੱਠੇ ਹੋਈਏ, ਸਾਰੇ ਇਕੱਠੇ ਮਤਲਬ ਰਲ ਮਿਲ ਕੇ ਬੈਠੇ ਹੋਏ, ਮੈਨੂੰ ਨੀ ਲੱਗਦਾ ਕਿ ਅਸੀਂ ਬਹਿ ਸਕਦੇ ਹਾਂ ਫਿਰ, ਹੈ ਨਾ? ਫਿਰ ਤੀਆਂ ਲੱਗੀਆਂ ਹੀ ਲੱਗੀਆਂ, ਪੂਰੇ ਜ਼ੋਰ ਤੇ ਲੱਗੀਆਂ, ਹੈ ਨਾ? ਹਾਂਜੀ, ਥੈਂਕ ਯੂ ਸੋ ਮਚ। ਆਂਟੀ ਆ ਗਈ ਲਾਓ ਰੌਣਕ। ਬਿਲਕੁਲ, ਮੈਂ ਤੇ ਕਹਿੰਦੀ ਸ਼ੋਅ ਦੀ ਰੌਣਕ ਵੱਧ ਗਈ ਅੱਜ ਦੇ ਦਿਨ ਦੀ ਤੇ। ਥੈਂਕ ਯੂ ਸੋ ਮਚ, ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਦੇਖਿਆ ਜੀ, ਛੋਟਾ ਜਿਹਾ ਵਰਡ ਤੇ ਕਿੰਨਾ ਖੁਸ਼ਨੁਮਾ ਗੀਤ ਸੰਗੀਤ ਦਾ ਮਾਹੌਲ ਵੀ ਬਣ ਗਿਆ ਇੱਕ ਵਰਡ ਤੋਂ। ਮੈਂ ਲੈਣੀ ਅਗਲੀ ਕਾਲ, ਵਰਡ ਹੈਗਾ ਜਨਮ ਦਿਨ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਪਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਬਹੁਤ ਵਧੀਆ ਜੀ, ਬਹੁਤ ਵਧੀਆ ਮਾਹੌਲ ਬਣਾਇਆ ਤਾਂ ਤੇ, ਇੰਨਾ ਵਧੀਆ ਵਾਕਈ ਸਾਰੇ ਇਕੱਠੇ ਹੋਈਏ ਤੇ ਫਿਰ ਤੇ ਕਿਆ ਬਾਤ ਹੋ ਜਾਏ। ਮੈਂ ਤੁਹਾਨੂੰ ਸਹੀ ਕਹਿ ਰਹੀ ਹਾਂ, ਜੇ ਸਾਰੇ ਇਕੱਠੇ ਮੈਂ ਤੇ ਨੀ ਐਵੇਂ ਖੜੀ ਹੋ ਸਕਦੀ। ਇਹ ਤੇ ਪੂਰਾ ਕਲਚਰ ਪੰਜਾਬੀ ਭੈਣ ਜੀ ਨੇ ਤਿਆਰ ਕਰਕੇ ਕੜੀ ਰੱਖਤਾ ਜੀ। ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਹੈ ਨਾ? ਹਾਂਜੀ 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 ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਚੂੜੀਆਂ ਹੁੰਦੀਆਂ ਜੀ ਕੰਜਕਾਂ ਨੂੰ, ਜਦੋਂ ਜੋਤ ਜਗਾਉਂਦੇ ਨੇ ਨਰਾਤਿਆਂ ਤੋਂ ਬਾਅਦ, ਤੇ ਛੋਟੇ ਬੱਚਿਆਂ ਨੂੰ ਇਕੱਠਿਆਂ ਕਰਕੇ ਕੰਜਕਾਂ ਪੂਜਦੀਆਂ ਤੇ ਉਦੋਂ ਫਿਰ ਚੂੜੀਆਂ ਦਿੰਦੀਆਂ ਜੀ। ਚੂੜੀਆਂ ਦਿੰਦੇ ਸੀ, ਯਾਦ ਹੈ ਮੈਨੂੰ, ਅਸੀਂ ਵੀ ਲਿੱਤੀਆਂ ਹੋਈਆਂ ਨਿੱਕੇ ਨਿੱਕੇ ਤੇ ਫਿਰ ਉਹਨਾਂ ਸਕੂਲ ਜਾਣਾ ਹੋਣਾ ਤੇ ਉਹਨਾਂ ਆਖਣਾ ਪਹਿਲਾਂ ਹੀ ਜੋਤ ਜਗਾ ਲੈਂਦੇ ਆ ਗੁਆਂਢੀਆਂ ਨੇ। ਹਾਂਜੀ, ਤੇ ਉਹਨਾਂ ਜਾਣਾ ਨਾ ਸ਼ਰਮਾਉਣਾ ਤੇ ਉਹਨਾਂ ਫੇਰ ਵੀ ਨਾ ਬਹੁਤ ਵਧੀ ਚੂੜੀਆਂ ਜਾਂ ਜੋ ਵੀ। ਹਾਂਜੀ, ਸਾਗ ਦਾ ਤੇ ਕਿਆ ਬਾਤ ਹੈ ਜੀ, ਫਿਰ ਬੱਚੀਆਂ ਨੇ ਬੇਟਿਆਂ ਨੇ ਕਈ ਵਾਰ ਸਾਡਾ ਲਾਗੇ ਪਿੰਡ ਹੀ ਉਹ ਕਰਨਾ ਵੀ ਮਾਤਾ ਜੀ ਤੁਸੀਂ ਸਾਗ ਤੇ ਬਣਾ ਕੇ ਰੱਖੋ ਅਸੀਂ ਆਉਂਦੇ ਹਾਂ। ਹਾਂਜੀ, ਤੇ ਮੇਰੀ ਬੇਟੀ ਨੇ ਆਖਣਾ ਵੀ ਉਹ ਪੱਠੇ ਡੰਗਰ ਖਾਈ ਜਾਂਦੇ, ਪਸ਼ੂ ਨੂੰ ਪਾਈ ਜਾਂਦੇ, ਉਹ ਤੁਸੀਂ ਖਾਈ ਜਾਂਦੇ ਤੇ ਅਸੀਂ ਜੇ ਘਾਹ ਖਾਣ ਜਾਣਾ ਪਿੰਡ। ਇਹ ਵੀ ਬੜੀ ਵਧੀਆ ਗੱਲ ਹੋ ਗਈ ਜੀ। ਠੀਕ ਹੈ ਠੀਕ ਹੈ, ਘਾਸ ਫੂਸ ਖਾਈ ਜਾਂਦੇ ਆ ਨਾ, ਤੁਸੀਂ ਉਹਨਾਂ ਨੂੰ ਦੱਸੋ ਫਿਰ ਉਹਨਾਂ ਦੇ ਕਿੰਨਾ। ਹਾਂ, ਹੁਣ ਭੈਣ ਜੀ ਨੇ ਦੱਸਿਆ ਚੂੜੀਆਂ ਤੇ ਬਹੁਤ ਵਧੀਆ। ਹਾਂਜੀ, ਤੇ ਸਾਗ ਦਾ ਵੀ ਵੇਖੋ ਗਾਣਾ ਕਿੱਦਾਂ ਖੋਰੇ, 200-400 ਸਾਲ ਪਹਿਲਾਂ ਦਾ ਬਣਿਆ ਹੋਵੇ। ਹਾਏ, ਮੈਂ ਤਾਂ ਸੁਣਿਆ ਨੀ ਸੀ, ਮੈਂ ਤਾਂ ਸੋਚ ਵੀ ਨੀ ਸਕਦੀ ਵੀ ਸਾਗ ਤੇ ਵੀ ਕੋਈ ਗਾਣਾ ਹੋ ਸਕਦਾ, ਦੋ ਤਿੰਨ ਲਾਈਨਾਂ ਜੁੜੀਆਂ ਹੋਣ ਤੇ ਕੋਈ ਜੋੜ ਦੇਗਾ ਪਰ ਗਾਣਾ। ਮੈਂ ਵੀ ਦੱਸ ਦਿੰਦਾ ਜੀ। ਹਾਂਜੀ ਹਾਂਜੀ, ਉਦੋਂ ਪਿੰਡਾਂ ਚ ਮਨਜਾਰੇ ਆਉਂਦੇ ਹੁੰਦੇ ਚੂੜੀਆਂ ਚੜਾਉਣ ਵਾਲੇ, ਮਨਜਾਰੇ ਕਹਿੰਦੇ। ਹਾਂਜੀ, ਤੇ ਉਹ ਪਰਦੇ ਜੀ ਰਹਿਣਾ ਹੁੰਦਾ ਸੀ ਹਵੇਲੀ ਚ ਜਾਂ ਘਰ ਚ, ਤੇ ਨਵੀਂ ਵੋਟੀ ਨੂੰ ਤੇ ਬਾਹਰ ਨਹੀਂ ਜਾਣ ਦਿੰਦੇ ਇਹਨਾਂ, ਤੇ ਉਹ ਫਿਰ ਉਹਦੇ ਵੱਲੋਂ ਨਾ ਨਨਾਣ ਨੇ ਉਹਨੇ ਆਵਾਜ਼ ਸੁਣਨੀ ਵਣਜਾਰੇ ਦੀ, ਤੇ ਉਹਨੇ ਫਿਰ ਗਾਉਣੇ ਚ ਗਾਉਣਾ, ਆ ਗਿਆ ਵਣਜਾਰਾ ਨੀ ਚੇੜਾ ਲੈ ਭਾਬੀ ਚੂੜੀਆਂ, ਤੇ ਉਹਨੇ ਗਾਣੀਆਂ ਆਖਣਾ, ਗੁੱਸਾ ਡਾਡਾ ਪਾਰਾ ਨਣਾਨੇ ਤੇਰੇ ਵੀਰ ਦਾ। ਬਹੁਤ ਅੱਛੇ, ਕਿੰਨੇ ਵਧੀਆ ਗਾਣੇ ਹੁੰਦੇ ਸੀ ਨਾ ਸਾਡੇ ਪੁਰਾਣੇ, ਪਤਾ ਹੀ ਨਹੀਂ ਵੀ ਕਿੱਥੇ ਅਲੋਪ ਜੇ ਹੋ ਗਏ ਨੇ ਨਾ। ਹੁਣ ਬਰਥਡੇ ਤੇ ਪਹਿਲਾਂ ਹੁੰਦੇ ਜੀ ਅੰਗਰੇਜ਼ਾਂ ਦੇ, ਤੇ ਅਸੀਂ ਤੇ ਸੁਣਦੇ ਹੁੰਦੇ ਹਾਂ ਜੀ ਗੁਰੂਆਂ ਪੀਰਾਂ ਦੇ ਜਨਮ ਦਿਨ ਆਏ ਜੀ, ਫਿਰ ਗੁਰਦੁਆਰੇ ਜਾਈਦਾ ਜੀ, ਫਿਰ ਉੱਥੇ ਪਾਠ ਤੇ ਲੰਗਰ ਸ਼ੰਗਰ ਲਾਈਦਾ ਜੀ। ਹੁਣ
ਹੁਣ ਉਹਨਾਂ ਹੀ ਆਪਾਂ ਜਿਹੜੇ ਬੱਚੇ ਆ ਉਹ ਬੜੀ ਤਰ੍ਹਾਂ ਬਹੁਤ ਤਰ੍ਹਾਂ ਤਰ੍ਹਾਂ ਕਰਕੇ ਮਨਾਇਆ ਜਾਂਦਾ ਬਿਲਕੁਲ ਹੋਰ ਤੁਸੀਂ ਦੱਸੋ ਤੁਸੀਂ ਜ਼ਿਆਦਾ ਜੀ ਮੇਰੇ ਤੋਂ ਜ਼ਿਆਦਾ ਤੁਸੀਂ ਦੱਸ ਦੇਣਾ ਜੀ ਮਾਡਰਨ ਇਹ ਤੁਹਾਨੂੰ ਸਵਾਲ ਆ ਤੁਸੀਂ ਇਹਦੇ ਤੇ ਚੱਲਣਾ ਪਓ ਜੀ ਜਨਮ ਦਿਨ ਤੇ ਮੇਰਾ ਵੀ ਪੰਜ ਗੱਲਾਂ ਦੱਸਣੀਆਂ ਨੇ ਸਭ ਤੋਂ ਪਹਿਲੀ ਗੱਲ ਤੇ ਜਦੋਂ ਬਰਥਡੇ ਦਾ ਨਾਮ ਸੁਣੋ ਤੇ ਬਰਥਡੇ ਕੇਕ ਦਿਮਾਗ ਚ ਆਂਦਾ ਬਰਥਡੇ ਕੇਕ ਆਂਦਾ ਪਾਰਟੀ ਯਾਦ ਆਂਦੀ ਹੈ ਫਰੈਂਡਸ ਯਾਦ ਆਂਦੇ ਨੇ ਗੈਟ ਟੂਗੇਦਰ ਡਾਂਸ ਨੱਚਣਾ ਟੱਪਣਾ ਕੈਂਡਲਸ ਮੋਮਬੱਤੀ ਕਿੰਨਾ ਕੁਝ ਯਾਦ ਆ ਜਾਂਦਾ ਘਰ ਨੂੰ ਸਜਾਣਾ ਤੇ ਬਾਕੀ ਤੁਸੀਂ ਫੇਸਬੁੱਕ ਤੇ ਜੁੜੇ ਹੋ ਵੇਖ ਲਓਗੇ ਛੇਤੀ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਲਓ ਜੀ ਤੁਸੀਂ ਵੀ ਜੁੜੋ ਸਾਡੇ ਨਾਲ ਫੇਸਬੁੱਕ ਤੇ ਤੇ ਦੇਖੋ ਕੀ ਹੋ ਰਿਹਾ ਗੈਟ ਪੰਜਾਬੀ ਦੀ ਫੇਸਬੁੱਕ ਤੇ ਕੀ ਹੋ ਰਿਹਾ KTKM ਕੁਝ ਤੇਰੀਆਂ ਕੁਝ ਮੇਰੀਆਂ ਤੇ ਇਸੇ ਕਰਕੇ ਤੁਸੀਂ ਕਰੋ ਗੈਟ ਪੰਜਾਬੀ USA ਕੁਝ ਤੇਰੀਆਂ ਕੁਝ ਮੇਰੀਆਂ ਤੇ KTKM ਦਾ ਫੇਸਬੁੱਕ ਪੇਜ ਲਾਈਕ ਮੈਂ ਲੈ ਕੇ ਆਈ ਇੱਕ ਛੋਟਾ ਜਿਹਾ ਬ੍ਰੇਕ ਪੱਪੂ ਸਵੀਟਸ ਵਾਹ ਬਈ ਵਾਹ ਅਸੀਂ ਕਰਦੇ ਹਾਂ ਵੈਜੀਟੇਰੀਅਨ ਅਤੇ ਨਾਨ ਵੈਜੀਟੇਰੀਅਨ ਖਾਣੇ ਦੀ ਕੇਟਰਿੰਗ ਮਿਠਾਈਆਂ $3.99 a pound ਆਲਵੇਸ ਫਰੈਸ਼ ਬਫੇ ਸਿਟਿੰਗ ਕੈਪੈਸਿਟੀ ਫॉर 50 ਪੀਪਲ ਓਕੇਸ਼ਨ ਚਾਹੇ ਕੋਈ ਵੀ ਹੋਵੇ ਯਾਦ ਰੱਖੋ ਪੱਪੂ ਸਵੀਟਸ ਫॉर ਮੋਰ ਇਨਫੋਰਮੇਸ਼ਨ ਕਾਲ ਪੱਪੂ ਸਵੀਟਸ ਵੀ ਆਰ ਲੋਕੇਟਿਡ ਐਟ ਮੇਜਰ ਇੰਟਰਸੈਕਸ਼ਨ ਵਿਲੀਅਮ ਪਾਰਕਵੇ ਕ੍ਰੈਸਲਰ ਡਰਾਈਵ ਪੰਜਾਬੀ ਭਰਾਵਾਂ ਦਾ ਟਰੱਕ ਡਰਾਈਵਿੰਗ ਸਕੂਲ ਮੋਡੈਸਟੋ ਕੈਲੀਫੋਰਨੀਆ ਵਿੱਚ ਲਾਇਸੈਂਸ 100% ਗਾਰੰਟੀ ਰਿਹਾਇਸ਼ ਅਤੇ ਏਅਰਪੋਰਟ ਤੋਂ ਪਿਕਅਪ ਫ੍ਰੀ ਕਾਲ ਕਰੋ ਅਵਤਾਰ ਸਿੰਘ ਚੱਠਾ ਨੂੰ 209-404-84 Raj Jewels, Bansal Group. Breed Furniture of Punjab Nawashahar proudly announces their brand new showroom. Come and see variety of furniture for living room, dining room, bedroom, kids room, office furniture and more. Buy ready-made or custom-made, Breed Furniture can do it all. Te apni pasanda furniture kharido. Balinder Singh Jinwar ji call karo 718-849-4530 or 917-774-8566. Breed Furniture. Tax problem? No problem. Computex INC aao te apne taxan da masla suljao. Computex INC business ate personal income tax. Asi payroll and certified payroll taxes, MTA taxes, workers compensation, bookkeeping aadi vi karde haan. Computex INC har vele twadi seva de vich hazir hai. 20 saalan da tajruba. We cover all 50 states. Asi Punjabi, Urdu ate hor vi bhasha bolde haan. ਵਧੇਰੀ ਜਾਣਕਾਰੀ ਲਈ ਸਾਨੂੰ ਕੰਟੈਕਟ ਕਰੋ 718-371-5555 718-426-5695 अरे हुजूर सुबह सुबह इतना खूबसूरत तोहफा खास है रसमलाई वाह देसी काजू के दानों से बनी दूध मलाई और मिठास हल्की सी काजू कतली बम्बई से लाई नहीं अंकल जी शामियाना मिठाई मेड इन अमेरिका शामियाना मिठाई मेड प्योर मेड फ्रेश मेड हियर मिराज बैंकेट हॉल एंड रेस्टोरेंट वेडिंग हो या बर्थडे पार्टी मिराज है परफेक्ट हर सेलिब्रेशन ले मिराज इंडियन क्यूजिन विद प्रॉपर सिटिंग फैसिलिटी विजिटर्स में प्राइवेट पार्किंग फैसिलिटी भी अवेलेबल है नो शुगर नो शुगर प्रेशर शुक्र है लक्ष्मी लोअर जीआई वैल्यू बासमती राइस फॉर पीपल विद डायबिटीज आया है अब दादाजी को थोड़ी तो वैरायटी मिलनी चाहिए ना खाने में दादाजी दाल चावल जैसी तो दुनिया में कोई चीज ही नहीं पर थोड़ी खीर भी मिल जाती तो लक्ष्मी लोअर जीआई वैल्यू बासमती राइस है खास डायबिटिक्स के लिए अब कम से कम लाइफ में खाने की खुशी मिलनी ही चाहिए ना
लक्ष्मी लोअर जी आई वैल्यू बासमती राइस, खासतौर पर डायबिटिक्स के लिए। अरे तुमने मेरे हाथ के पकौड़े नहीं खाए। तुम अपने आशिकों को छोड़ हमें मौका दोगी तब ना। लक्ष्मी लक्ष्मी मांडवी तो मैं बनाती थी, स्पेशली गांव से देसी बेसन मंगवा कर। क्यों यहाँ का बेसन नहीं चलता? यहाँ के बेसन में वो बात कहाँ। पर ये तो लक्ष्मी है, इनको लक्ष्मी के बारे में बताने की जरूरत नहीं। लक्ष्मी बेसन कहाँ मिलता है? आंटी जी किसी भी इंडियन स्टोर में लक्ष्मी बेसन। मेड प्योर, मेड फ्रेश, मेड हियर। America's favorite fashion store, Sahil. Visit our showrooms in Chicago and New Jersey or online at www.sahil.com. Mystic Brokerage, tohadiya car insurance sambandhi zarurta da ikko ik solution. Jo karda hai tohadi budget, black cards, green cards te library vich. Apni insurance nu renew karwan to pehla ik vaar zarur milo. टैक्सी ते लिमोजीन दे स्पेशलिस्ट मेडिलियन स्टेल फाइनेंस फैसिलिटी भी अवेलेबल है। असी करांगे से तो हाडी मनी। किसी भी जानकारी ले कॉल करो 718-349-7610 पे। कांटेक्ट करो फरवरी 2014 दी इंडिविजुअल मेडिलियन ऑक्शन ले। बार बार दिन ये आए, बार बार दिल ये गाए, तू जिए हजारों साल, ये मेरी है आरजू। हैप्पी बर्थडे टू यू। क्योंकि जी अज का जेड़ा हुंदा अगला वर्ड तुहानू दिता होया वो हैगा बर्थडे। तो लो जी असी लैने अगली कॉल। हैलो हैलो। हां जी हां जी दविंदर जी, सत श्री अकाल। बिल्कुल बिल्कुल, मेरा भी हो गया। हां जी थोड़ा बहुत बहुत शुक्रिया। मैं थोड़े गल करना चाहनी, मेरा बड़ा मन खुश होया कि मैं थोन अपना आने नंबर दिनी हां। तो मेरा नंबर है 203-870-4195 दविंदर, 203-870-4195। अगर टाइम लगे थोड़ा दिल करे तो मैं कॉल करन दा, मैं जरूर कॉल करे। मेरा बड़ा मन खुश हो गया थोड़े गाने सुन के, ये गाने असी कभी सुने भी नहीं सी। हां जी रीत जी, बाकी जन्मदिन का थोड़ा भी जन्मदिन सीगा, थानू भी बहुत बहुत मुबारक। थैंक यू। हां जी, तो मेरी बेटी का भी जन्मदिन 18 नु हैगा। बहुत टीम दे हुन इत्थे घर है नी, मैं ओदी फोटो थानू भेजांगी। कोई गल नहीं जी, उहनां नु भी बहुत बहुत मुबारक रीत वल्लो ते गेट पंजाबी दी पूरी टीम वल्लो ते मेरे बाकी दे कॉलर्स और व्यूअर्स वल्लो भी। हां जी थैंक यू जी। ते जन्मदिन दा रीत जदों तो बच्चा पैदा हुंदा उदों जन्म दीआं खुशियां मनाईआं जांदीआं हैगीआं। बिल्कुल। फिर कहिंदे जदों बच्चा घर विच आंदा हैगा, सारे जिहड़े अपने रिश्तेदार हुंदे आ इन्ना खुश हुंदे आ। ओह अपने कहिंदे वी कि भूआ जिद्दां फुल्ली नहीं समांदी हैगी, बाकी होर चाचे तां इन्ने खुशियां चावां दे विच नचदे गाउंदे हैगे आ। ਤੇ ਆਪਾਂ ਫਿਰ ਜਨਮਦਿਨ ਦੀਆਂ ਪਾਰਟੀ ਕਰਦੇ ਆ। ਹਾਂਜੀ, ਜਿਹਦੇ ਵਿੱਚ ਜਿੱਦਾਂ ਜਨਮਦਿਨ ਦੇ ਉੱਤੇ ਆਪਾਂ ਗੁਬਾਰੇ ਵਗੈਰਾ ਫੁਲਾਉਂਦੇ ਆ, ਹੋਰ ਆਪਣੇ ਆਪਣੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਆਪਾਂ ਗਿਫਟਾਂ ਵਗੈਰਾ ਦਿੰਦੇ ਆ। ਗਿਫਟ ਦਿੰਦੇ ਆ ਬਿਲਕੁਲ। ਹਾਂਜੀ, ਬਾਕੀ ਹੁਣ ਜਿਸ ਮੇਰਾ ਬੇਟਾ ਸੀ, ਮੇਰਾ ਬੇਟਾ ਇੰਡੀਆ ਪੈਦਾ ਹੋਇਆ ਸੀ, ਪਰ ਅਸੀਂ ਇੱਥੇ ਫੋਨ ਕੀਤਾ ਸੀ ਉੱਥੇ ਕ੍ਰਿਸਮਸ ਸੀਗਾ। ਅੱਛਾ। ਉਹ ਮੈਨੂੰ ਮੇਰੇ ਕੋਲ ਹਾਲੇ ਤੱਕ ਵੀ ਆਪਣੇ ਜਨਮਦਿਨ ਦੇ ਦੋ ਗਿਫਟ ਲੈਂਦਾ ਹੈਗਾ। ਹਾਂਜੀ, ਕ੍ਰਿਸਮਸ ਤੇ ਜਨਮਦਿਨ ਸੀ, ਉਹ ਇੱਥੇ ਦਾ 25 ਸੀਗਾ, ਉੱਥੇ 26 ਸੀਗਾ। ਅੱਛਾ ਜੀ। ਤੋ ਉਹਦੇ ਦੋ ਗਿਫਟ ਹਾਲੇ ਵੀ ਲੈਂਦਾ, ਤੇ ਮੇਰੀਆਂ 5 ਚੀਜ਼ਾਂ ਪੂਰੀਆਂ ਹੋ ਗਈਆਂ। ਬਹੁਤ ਬਹੁਤ ਅੱਛਾ ਦਵਿੰਦਰ ਜੀ, ਤੁਹਾਨੂੰ ਪਤਾ ਰਾਣਾ ਜੀ ਹੈਗੇ ਨੇ ਕੈਲੀਫੋਰਨੀਆ ਤੋਂ, ਉਹਨਾਂ ਦੇ ਬੇਟੇ ਦਾ ਜਨਮਦਿਨ ਵੀ 25 ਤਰੀਕ ਨੂੰ, ਔਰ ਉਹ ਵੀ ਦੋ ਗਿਫਟ ਹੀ ਲੈਂਦਾ। अपना रब मन के चलते ने ना, पर एक क्रिसमस होगी और साडे वर्गे ते कहंदे देख लै भी मेरा जन्मदिन पूरी दुनिया मनांदी पई है ना। बिलकुल। और हुण सारिया दा जन्मदिन जेड़ा मतलब उन्हां दा जन्मदिन सारे मनांदे ने।
है ना? मेरे हस्बैंड पूरे अमेरिका च मनांदे फ्लैग डे. फ्लैग डे, वेरी नाइस. देविंदर जी, तुहानू पता है अज मार्टिन लूथर किंग जी का जन्मदिन है ना? हर साल एदा एक दिन वद्दा जांदा है, मतलब जिवें अज मंडे नू है, अगले साल ट्यूजडे नू आएगा, फिर थर्सडे नू आएगा. ते तीन चार साल पहले दी गल है, ते ए गल मैं सोच रही सी भी 16 जनवरी नू मेरा बर्थडे है, 16 जनवरी नू मार्टिन लूथर किंग जी दा हैगा, ते लो जी मेरे बर्थडे वाले दिन सारे किते छुट्टी हुंदी है. सारे किते छुट्टी हुंदी, बाद च पता चलिया भी उन्हां दा एक डे हुंदा है, ओ हर साल एक वख वख डे नू आंदा है ना. हां जी, मिठे मिठे गाने सुने, किन्ना कुछ सुनिया. और मैनिटोबा तो सानू कॉल आई सी भी उन्होंने दो गाने सुनाए सानू, जिसके करके साग ते गाना ते मैं पहली बारी सुनिया सी भी साडे प्रोग्राम नू चार चांद लागे. इसे तरह अगले सोमवार एक बार फिर गेम खेलांगे, ते तुसी दसोगे ओ कोई पांच गल्ला नवे वर्ड्स दे उत्ते, कोई पांच गाने जेड़े भी वर्ड्स होणगे साडे, या मिठिया मिठिया यादां, या कुछ भी तुहानू याद आ जांदा है. ते इसे नाल ही एक बार फिर बलवंत सिंह मल्ला जी का प्रोग्राम विचार वटांदरा अज तो तुसी देखोगे लाइव कैलिफोर्निया स्टूडियो तो, ते अखीर दे विच तुसी करोगे गेट पंजाबी यूएसए का फेसबुक पेज लाइक, कुछ तेरिया कुछ मेरिया केटीकेएम का फेसबुक पेज लाइक, ते अखीर दे विच करांगे दुख सुख सांझे, मनावांगे खुशियां बेहिसाबी. रोज वेखो इक तो दो कैट पंजाबी. सत श्री अकाल.